हाँ जी, गुड इवनिंग टू एवरीवन, वेलकम बैक टू द हर्बलर। ते आज साडे नाल जुड़े ने डॉक्टर जे एस विरक जी फगवाड़ा तो, MBBS, FAMS, STGP, PGD-GM। ते हर वार दी तरह आज भी आपां एक टॉपिक लैके जुड़े हैगे आ, ताकि थानू जिहड़े लेटेस्ट प्रॉब्लम्स चल रही हैगियां, डिसीजेस चल रहे आ, उहदे तो आपां अपने आप नूं किद्दां सेव करना आ। ते साडा अज दा जिहड़ा टॉपिक हैगा आ, How can we save ourselves from new variant COVID-19? ते किवें आपां जिहड़े COVID-19 दे नवें रूप आ रहे आ, उहनां नूं आपां किस रिगार्डिंग उहनां तों आपां सेव हो सकदे आ, अपना किवें बचाव कर सकदे आ। वेलकम डॉक्टर साहब। थैंक यू चेतना जी, वेलकम टू ऑल मेरे प्यारे भैनों ते भरावो। अज असीं एक नवा टॉपिक जिहड़ा कि बहुत अखबारां दे विच चर्चा दा विशा है, वो लैके हाजिर होए हाँ। हाउ कैन वी सेव अवर सैल्व फ्रॉम न्यू वेरियंट COVID-19। ये जिहड़ा नवा वेरियंट कोविड दा आया है, वो बारे असीं गल करांगे। इस नवें वेरियंट नवें रूप दे नां नूं ओमिक्रॉन कहा है। इहदियां मुटेशनस, इहदे बदलाव जो है इहदी स्ट्रक्चर दे विच, वो बहुत बदलाव होए हैं। और वैसे तो मैं थोड़ा दसना चाहना हाँ कि जिन्हें भी वायरसिज पहला कोविड आ चुके आ, उन्हां दा सारिया का ही मोटेशन जिहड़ी है, उन्हां दा रूप जिहड़ा बदलता है, वो एक नॉर्मल जिही गल हैगी आ। ते जिहड़ा ये रूप बदलिया हैगा आ, इहदे विच अखबारां ने और मीडिया ने इहनू बहुत मतलब अच्छी तरह इहनू मतलब लिया है, एकदम इहदे उत्ते रिएक्ट कीता है, और इहदे नाल सारे संसार दे विच एक तरह की खलबली जिही मच गई हैगी आ। ते इस करके इहनू ज़्यादा इंपोर्टेंस दित्ती जा रही हैगी आ। और ये जिहड़ा रूप है ये साउथ अफ्रीका चों उन्हां नू डिटेक्ट होया हैगा आ। ते ये जिहड़ा रूप हैगा ये बहुत आसानी नाल एक तो दूजे बंदे नू स्प्रैड कर दिंदा है, फैलदा है। ते इहदी जिहड़ी सवेरिटी है वो भी हाले बहुत ही पता नहीं लग सकी हैगी है। तो इस करके कुछ एक गल्लां है जिहड़ियां कि आपां इस दे विच डिस्कस करनियां हैगियां आ। ते इहदे जिहड़े आ प्राइमरी सिम्पटम जिहड़े कोविड दे हुंदे आ, वो किहड़े किहड़े हैगे आ, ते वो जिस तरह के पहला भी असी कोविड का जिहड़ा दुखांत है वह असी झेल चुके हाँ। ये ज़्यादा बुखार हुंदा आ, डिजीनैस हुंदी आ, जिहड़े चक्कर आउंदे हैगे आ, ब्रैथलैसनैस हुंदी, साह दी प्रॉब्लम हुंदी आ, हैडेक हुंदा आ, जिहड़ी सुक्की खांसी हुंदी आ, जिहड़ी कि बाद दे विच बलगम नूं रिजल्ट करदी हैगी आ। ते किसे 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 केस दे विच जिहड़ी साडा स्मैल हैगी आ ते टेस्ट हैगा आ वह भी चला जांदा हैगा आ। ते कईआं केसिस दे विच ये डायरिया ते जिन्हां नूं टट्टियां लग जांदियां आ ते नाल थोड़ी बहुत फटीक हो जाती हैगी आ, जिहदे विच सानूं थोड़ी बहुत जिहड़ी हैगी आ मतलब थकावट हो जाती हैगी। ये जिहड़ा नवा वेरियंट है ये कदों स्टार्ट होया, इहनू बहुत पुरानी गल नहीं है, सिर्फ पिछले महीने की 9 नवंबर नू ये वेरियंट जिहड़ा आ ये स्पैसीमन इहदा लभ्या गया हैगा। वर्ल्ड हैल्थ ऑर्गेनाइजेशन ने ये एक खुलासा किया हैगा आ, इहनू ओमीक्रोन वेरियंट कहिंदे आ। ओमीक्रोन वेरियंट जिहड़ा हैगा आ इहदी जिहड़ी रिपोर्ट 30 नवंबर की रिपोर्ट हैगी आ US गवर्नमेंट की, उहदे विच उन्होंने इहनू ओमीक्रोन का नाँ दिता हैगा आ, और इहनू एक स्पैशल नाँ दिता है वेरियंट ऑफ कंसर्न, क्योंकि ये वेरियंट ऑफ कंसर्न के थले आ के इहदी जिहड़ी विरुलेंस हैगी आ, इहदी जिहड़ी इनफेक्टिविटी इहदी मात्रा हैगी आ, उहनू इन्होंने काफ़ी उच्ची जगह दिती हैगी आ। ये कई फैक्टर्स पर डिपेंड करके उन्होंने इनू वेरियंट ऑफ कंसर्न दसिया है, क्योंकि ये बहुत सारी देशों के विच एकदम ही मतलब मिल गया आ, कि ये यदा मतलब यह आ कि ट्रांसमिशन जी हैगी बड़ी वाइड स्प्रैड हैगी।
साउथ अफ्रीका चो शुरू होया आ ते इहदियां बहुत सारिया मुटेशन जिहड़ियां है इहदे रूप कई तरह के ने बदले हैगे आ ते इहदी इफेक्टिवनेस जिहड़ी हैगी आ ओ मतलब जिहड़े आलरेडी कोविड 19 दे वैक्सीनस हैगे आ उहनां नूं घटाउंदी हैगी आ ते कई जिहड़ियां मोनोक्लोनल एंटीबॉडी असीं यूज करदे आ उहनां दी इफेक्टिवनेस नूं वी इह घटाउंदी है यूएस दे विच हाले तक 30 नवंबर तक कोई भी केस जिहड़ा सी ओ सीडीसी ने उत्थे दी ने नहीं पहचानिया हाले ते डेल्टा वेरियंट इतों पहला आया सी ओमिक्रोन तो पहला जिहड़ा सी डेल्टा वेरियंट सी जिहड़ा कि इंडिया दे विच ही शुरू होया सी इहदे जिहड़े इनफेक्शन दे काज सी ओह भी बहुत ज्यादा स्प्रेड करने वाले सी ते जिहड़े पहले कोविड वैक्सीन दे फॉर्म सीगे उहनां नूं भी इह अफेक्ट करदी सी ते जिहड़ा कोविड दा रिस्क सीगे या वायरस दा कंटैक्ट करन दा ओह भी घटाउंदी सीगी ते वैक्सीन जिहड़ा हैगा आ ओह इहनां सारियां जिहड़ियां डिजीज़ हैगियां उहनां दे अगेंस्ट इह अफेक्टिव हैगा आ ਇਹਦੇ ਬਾਰੇ ਜ਼ਿਆਦਾ ਗੱਲਾਂ ਜਾਣਨ ਦੀ ਇਹ ਲੋੜ ਹੈਗੀ ਆ ਕਿ ਜਿਹੜਾ ਇਹ ਨਿਊ ਵੇਰੀਐਂਟਸ ਹੈਗਾ ਆ ਇਹ ਸਾਨੂੰ ਇਹਦੀ ਇਨਫੈਕਸ਼ਨ ਨੂੰ ਰੋਕਣ ਦੇ ਲਈ ਸਪਰੈਡ ਕਰਨ ਦੇ ਲਈ ਕਾਫੀ ਜਾਣੀ ਸਾਵਧਾਨੀਆਂ ਵਰਤਣੀਆਂ ਪੈਣੀਆਂ ਆ ਅਤੇ ਜਿਹੜਾ ਵੈਕਸੀਨ ਹੈਗਾ ਆ ਉਹ ਜਿਹਨਾਂ ਦੇ ਨਹੀਂ ਲੱਗਾ ਉਹ ਲਗਵਾ ਲੈਣਾ ਚਾਹੀਦਾ ਹੈ ਅਤੇ ਇਸ ਦੇ ਨਾਲ ਇਹ ਤੋਂ ਅਸੀਂ ਬਚਾ ਸਕਦੇ ਹਾਂ ਜਿਹੜਾ ਵੈਕਸੀਨ ਹੈਗਾ ਆ ਉਹ ਇੱਕ ਤਾਂ ਜਿਹੜੀ ਸਵੀਅਰਟੀ ਆਫ ਦਾ ਇਲਨੈਸ ਹੈਗੀ ਆ ਉਹਨੂੰ ਰੋਕਦਾ ਆ ਅਤੇ ਬਹੁਤਿਆਂ ਨੂੰ ਹੋਸਪਿਟਲਾਈਜੇਸ਼ਨ ਜਾਣ ਤੋਂ ਰੋਕਦਾ ਆ ਅਤੇ ਇਹਦੇ ਨਾਲ ਜਿਹੜੀਆਂ ਡੈਥਸ ਹੈਗੀਆਂ ਆ ਉਹ ਵੀ ਰੁਕਦੀਆਂ ਹੈਗੀਆਂ ਅਤੇ ਇਹ ਜਿਹੜੇ ਟੈਸਟ ਹੈਗੇ ਕੋਵਿਡ ਦੇ ਜਿਹੜੇ ਆਲਰੇਡੀ ਅਸੀਂ ਕਰ ਰਹੇ ਹਾਂ ਉਹ ਇਹ ਸਾਰੇ ਟੈਸਟ ਜਿਹੜੇ ਹੈਗੇ ਆ ਇਹ ਇਹਨਾਂ ਜਿਹੜੇ ਵਾਇਰਸਿਸ ਹੈਗੇ ਆ ਉਹਨਾਂ 'ਤੇ ਅਪਲਾਈ ਹੁੰਦੇ ਆ ਔਰ ਅਸੀਂ ਉਹਨਾਂ ਨੂੰ ਇਹਨਾਂ ਟੈਸਟਾਂ ਨਾਲ ਜਾਂਚ ਸਕਦੇ ਹੈਗੇ ਅਤੇ ਜਿਹੜਾ ਇਹ ਨਵਾਂ ਸਟ੍ਰੇਨ ਹੈਗਾ ਆ ਇਹਨੂੰ ਉਹਨਾਂ ਨੇ ਓਮੀਕਰੋਨ ਦਾ ਨਾਂ ਦਿੱਤਾ ਹੈ ਵਰਲਡ ਹੈਲਥ ਔਰਗਨਾਈਜੇਸ਼ਨ ਨੇ ਅਤੇ ਨਾਲ ਇਹਨੂੰ ਕਲਾਸੀਫਾਈ ਕੀਤਾ ਵੇਰੀਐਂਟ ਆਫ ਕੰਸਰਨ ਅਤੇ ਇਹ ਜਿਹੜਾ ਵੇਰੀਐਂਟ ਆਫ ਕੰਸਰਨ ਹੈਗਾ ਆ ਇਹ ਬਹੁਤ ਸਾਰੀਆਂ ਮੁਟੇਸ਼ਨਾਂ ਕਰਕੇ ਇਹਨੂੰ ਦਿੱਤਾ ਹੈਗਾ ਆ ਜੇ ਪ੍ਰਿਲੀਮਿਨਰੀ ਜਿਹੜੀ ਐਵੀਡੈਂਸ ਹੈਗੀ ਆ ਉਹ ਇਹਨੂੰ ਰੀਇਨਫੈਕਸ਼ਨ ਜਿਹੜੀ ਹੈਗੀ ਆ ਉਹਦਾ ਰਿਸਕ ਜਿਹੜਾ ਜ਼ਿਆਦਾ ਹੈਗਾ ਆ ਅਤੇ ਅਦਰ ਵੇਰੀਐਂਟ ਦੇ ਨਾਲ ਅਤੇ ਇਹ ਵੇਰੀਐਂਟ ਜਿਹੜਾ ਹੈ ਇਹ ਫਾਸਟਰ ਰੇਟ ਦੇ ਨਾਲ ਜਿਹੜਾ ਆ ਉਹ ਡਿਟੈਕਟ ਹੁੰਦਾ ਆ ਅਤੇ ਇਹਦੀਆਂ ਜਿਹੜੀਆਂ ਪਹਿਲਾਂ ਇਨਫੈਕਸ਼ਨਸ ਵਾਇਰਸ ਕਰਦਾ ਸੀ ਉਹਦੇ ਨਾਲੋਂ ਬਹੁਤ ਤੇਜ਼ੀ ਦੇ ਨਾਲ ਇਹ ਲੋਕਾਂ ਦੇ ਵਿੱਚ ਫੈਲਦਾ ਹੈ ਅਤੇ ਇਹਦੀ ਐਡਵਾਂਟੇਜ ਜਿਹੜੀ ਆ ਗਰੋਥ ਦੀ ਕਾਫੀ ਜ਼ਿਆਦਾ ਹੈਗੀ ਆ ਸਾਇੰਸ ਦੇ ਸਿਮਟਮ ਜਿਹੜੇ ਓਮੀਕਰੋਨ ਵੇਰੀਐਂਟ ਦੇ ਆ ਉਹ ਵੀ ਪਹਿਲਾਂ ਵਾਂਗੂ ਹੀ ਹੈਗੇ ਹੈ ਅਤੇ ਜਿਹੜੇ ਵੈਕਸੀਨਸ ਵਾਲੇ ਮਾਡਰਨਾ ਵਾਲੇ ਆ ਉਹਨਾਂ ਨੇ ਕਿਹਾ ਆ ਕਿ ਇਹ ਬਹੁਤਾ ਇਹਦਾ ਹਾਲੇ ਤੱਕ ਕੋਈ ਜ਼ਿਆਦਾ ਸਾਇੰਸ ਐਂਡ ਸਿਮਟਮਸ ਦਾ ਨਹੀਂ ਕਹਿ ਸਕਦੇ ਪਰ 6 ਹਫ਼ਤਿਆਂ ਦੇ ਵਿੱਚ ਵਿੱਚ ਇਹਨੂੰ ਅਸੀਂ ਫਿਗਰ ਆਊਟ ਕਰ ਲਵਾਂਗੇ ਕਿ ਇਹਦੇ ਬਾਰੇ ਕੀ ਚੀਜ਼ ਹੈਗੀ ਆ ਅਤੇ ਦਸੰਬਰ 1 ਨੂੰ ਜਿਹੜੀ ਰਿਪੋਰਟ ਆਈ ਆ WHO ਦੀ ਉਹ ਐਕਸਪਰਟਸ ਜਿਹੜੇ ਹੈਗੇ ਆ ਉਹ ਕਨਵਿੰਸ ਹੋ ਗਏ ਆ ਕਿ ਇਹ ਜਿਹੜਾ ਵੇਰੀਐਂਟ ਹੈਗਾ ਕੋਈ ਖਾਸ ਅਹਿਮੀਅਤ ਨਹੀਂ ਰੱਖਦਾ ਸਿਰਫ ਮਾਈਲਡ ਹੈਗਾ ਆ ਹਾਲੇ ਤੱਕ ਔਰ ਇਹਦੇ ਨਾਲ ਹਾਲੇ ਤੱਕ ਸਾਊਥ ਅਫਰੀਕਾ ਦੇ ਵਿੱਚ ਜਿੱਥੋਂ ਇਹ ਚੱਲਿਆ ਆ ਉੱਥੇ ਕੋਈ ਵੀ ਡੈਥ ਨਹੀਂ ਹੋਈ ਹਾਲਾਂਕਿ ਇਹਦੇ ਵਿੱਚ ਹੋਸਪਿਟਲਾਈਜੇਸ਼ਨ ਦੀ ਵੀ ਕੋਈ ਲੋੜ ਨਹੀਂ ਪਈ ਔਰ ਕੋਈ ਵੀ ਡੈਥ ਨਹੀਂ ਹੋਈ ਇਹਦੇ ਨਾਲ ਜਿੰਨਿਆਂ ਨੂੰ ਵੀ ਓਮੀਕਰੋਨ ਦਾ ਜਿਹੜਾ ਆ ਡਾਇਗਨੋਸ ਹੋਇਆ ਆ ਅਤੇ ਇਹ ਜਿਹੜੇ ਜ਼ਿਆਦਾਤਰ ਪੇਸ਼ੈਂਟ ਹੈਗੇ ਆ ਉਹਨਾਂ ਨੂੰ ਸਿਰਫ ਸਵੀਅਰ ਹੈਡੇਕ ਹੋਇਆ ਆ ਨੌਸ਼ੀਆ ਹੋਇਆ ਆ ਜਾਂ ਦਿਲ ਮਤਲਾਉਂਦਾ ਰਿਹਾ ਆ ਡਿਜ਼ੀਨੈਸ ਜਾਂ ਚੱਕਰ ਆਉਂਦੇ ਰਹੇ ਆ ਅਤੇ ਜਾਂ ਉਹਨਾਂ ਦੀ ਜਿਹੜੀ ਪਲਸ ਹੈਗੀ ਆ ਉਹ ਜ਼ਿਆਦਾ ਵਧੀ ਹੈਗੀ ਆ ਹੋਸਪਿਟਲ ਦੇ ਜਿਹੜੇ ਡਾਕਟਰਸ ਹੈਗੇ ਆ ਉਹਨਾਂ ਨੇ ਸਾਊਥ ਅਫਰੀਕਾ ਦੇ ਵਿੱਚ ਇਹ ਡਿਕਲੇਅਰ ਕੀਤਾ ਹੈਗਾ ਆ ਅਤੇ ਸਾਊਥ ਅਫਰੀਕਾ ਦੇ ਡਾਕਟਰ ਵੀ ਇਹੀ ਸਾਰੇ ਕਹਿੰਦੇ ਹੈਗੇ ਆ ਕਿ ਇਹ ਜਿਹੜੇ ਮੈਜੋਰਿਟੀ ਆਫ ਕੇਸਿਸ ਜਿਹੜੇ ਪੋਜ਼ਿਟਿਵ ਆਏ ਆ ਉਹਨਾਂ ਵਿੱਚ ਸਿਰਫ ਇਹੀ ਹੈਗੇ ਆ ਅਤੇ ਹਾਲੇ ਤੱਕ ਉਹਨਾਂ ਨੇ ਕੋਈ ਵੀ ਸਵੀਅਰ ਇਲਨੈਸ ਜਿਹੜੀ ਆ ਉਹ ਇਸ ਓਮੀਕਰੋਨ ਤੋਂ ਨਹੀਂ ਦੇਖੀ ਅਤੇ
ਜਿਹੜੇ ਉਹਨਾਂ ਨੇ ਹੰਡਰਡਸ ਜਿਹੜੇ ਪੇਸ਼ੈਂਟਸ ਇਨਫੈਕਟਡ ਪੇਸ਼ੈਂਟ ਦੇਖੇ ਆ ਸਾਊਥ ਅਫਰੀਕਾ ਦੇ ਵਿੱਚ, ਉਹ ਸਿਰਫ ਇਹੀ ਨੌਸ਼ੀਆ, ਹੈਡੇਕ, ਫਟੀਗ ਤੇ ਹਾਈ ਪਲਸ ਰੇਟ ਨੂੰ ਹੀ ਕੰਪਲੇਨ ਕਰਦੇ ਆ, ਤੇ ਇਦੋਂ ਹੋਰ ਜਿਹੜੀ ਆ ਕੋਈ ਵੀ ਚੀਜ਼ ਉਹਨਾਂ ਨੇ ਲੋਸ ਆਫ ਟੇਸਟ ਜਾਂ ਲੋਸ ਆਫ ਸਮੈਲ ਵਾਲੀ ਗੱਲ ਕੋਈ ਉਹਨਾਂ ਨੇ ਇਹਨਾਂ ਸਾਰਿਆਂ ਦੇ ਵਿੱਚ ਹਾਲੇ ਤੱਕ ਕੋਈ ਦੇਖੀ ਨਹੀਂ ਹੈ। ਤੇ ਆਪਾਂ ਦੇਖਦੇ ਹਾਂ ਕਿ ਵੇਰੀਐਂਟ ਆਫ ਕੰਸਰਨ ਕੀ ਹੈਗਾ ਆ। ਇਹ ਬੜੀ ਵਾਰੀ ਅਸੀਂ ਬੋਲਿਆ ਆ ਕਿ ਵੇਰੀਐਂਟ ਆਫ ਕੰਸਰਨ ਦਾ ਇਹਨੂੰ ਉਪਾਧੀ ਦਿੱਤੀ ਹੈ ਇਸ ਓਮੀਕਰੋਨ ਨੂੰ, ਉਹ ਕੀ ਹੈ? WHO ਕਹਿੰਦੀ ਆ ਕਿ 4 ਲੈਵਲਸ ਕਲਾਸੀਫਿਕੇਸ਼ਨ ਦੇ ਕੋਵਿਡ ਵੇਰੀਐਂਟਸ ਦੇ ਹੈਗੇ ਆ, ਜਿਹੜੇ ਕਿ ਅਸੈਂਡਿੰਗ ਆਰਡਰ ਦੇ ਵਿੱਚ ਹੈਗੇ ਆ। ਸਭ ਤੋਂ ਪਹਿਲਾਂ ਜਿਹੜੇ ਹੁੰਦੇ ਆ, ਜਿਹੜੇ ਮਾਈਲਡ ਹੁੰਦੇ ਆ, ਉਹਨਾਂ ਨੂੰ ਅਸੀਂ ਵੇਰੀਐਂਟ ਬੀਇੰਗ ਮੋਨੀਟਰਡ ਕਹਿੰਦੇ ਹਾਂ। ਉਹਨਾਂ ਨੂੰ ਸਿਰਫ ਮੋਨੀਟਰ ਹੀ ਕੀ ਕਰਦੇ ਹਾਂ, ਉਹਨਾਂ ਦਾ ਕੋਈ ਖਾਸ ਰੁਤਬਾ ਨਹੀਂ ਹੁੰਦਾ। ਉਦੋਂ ਦੂਜੀ ਨੰਬਰ 'ਤੇ ਹੈਗਾ ਵੇਰੀਐਂਟ ਆਫ ਇੰਟਰਸਟ, ਉਹ ਇੰਟਰਸਟ ਪੈਦਾ ਕਰਦਾ ਆ। ਇਹਦਾ ਮਤਲਬ ਆ ਕਿ ਉਹਦੇ ਵਿੱਚ ਕੁਛ ਨਾ ਕੁਛ ਇੱਕ ਸਵਿਰਿਟੀ ਦੇ ਔਰ ਸਪਰੈਡ ਦੇ ਔਰ ਇਨਫੈਕਟਿਵਿਟੀ ਦੇ ਕਈ ਤਰ੍ਹਾਂ ਦੇ ਸਿਮਟਮ ਕਰਨ ਦੇ ਹੁੰਦੇ ਆ, ਇਸ ਕਰਕੇ ਉਹਨੂੰ ਵੇਰੀਐਂਟ ਆਫ ਇੰਟਰਸਟ ਕਹਿੰਦੇ ਆ। ਤੀਜੇ ਨੰਬਰ 'ਤੇ ਆ ਕੇ ਵੇਰੀਐਂਟ ਆਫ ਕੰਸਰਨ ਆਉਂਦਾ ਆ, ਜਿਹੜਾ ਕਿ ਇਸ ਨੂੰ ਉਪਾਧੀ ਇਸ ਓਮੀਕਰੋਨ ਨੂੰ ਦਿੱਤੀ ਹੈ, ਔਰ ਇਹਦੇ ਵਿੱਚ ਵੀ ਜ਼ਿਆਦਾ ਸਪਰੈਡਿੰਗ ਦੇ ਜ਼ਿਆਦਾ ਚਾਂਸਿਸ ਹੁੰਦੇ ਆ, ਇਨਫੈਕਟਿਵਿਟੀ ਦੇ ਜ਼ਿਆਦਾ ਚਾਂਸਿਸ ਹੁੰਦੇ ਆ, ਗਰੋਥ ਦੇ ਜ਼ਿਆਦਾ ਚਾਂਸਿਸ ਹੁੰਦੇ ਆ। ਫਿਰ ਚੌਥੇ ਟਾਈਪ 'ਤੇ ਜਿਹੜਾ ਸਭ ਤੋਂ ਭਿਆਨਕ ਹੁੰਦਾ ਆ, ਉਹਨੂੰ ਵੇਰੀਐਂਟ ਆਫ ਹਾਈ ਕੰਸੀਕੁਐਂਸਿਸ ਕਹਿੰਦੇ ਆ, ਕਿ ਉਹਦੇ ਨਾਲ ਬਹੁਤ ਜ਼ਿਆਦਾ ਭਿਆਨਕ ਤਬਦੀਲੀਆਂ ਔਰ ਜ਼ਿਆਦਾ ਮੌਤਾਂ ਹੁੰਦੀਆਂ ਆ। ਸੋ ਇਸ ਕਰਕੇ ਜਿਹੜੀ CDC ਆ ਉਹ ਡਿਫਾਈਨ ਵੇਰੀਐਂਟ ਆਫ ਕੰਸਰਨ ਨੂੰ ਕੀਤਾ ਕਿ ਇਹਦੇ ਵਿੱਚ ਜ਼ਿਆਦਾ ਟਰਾਂਸਮਿਸਬਿਲਟੀ ਇੱਕ ਦੂਜੇ ਨੂੰ ਇਨਫੈਕਟ ਕਰਨ ਦੀ ਜ਼ਿਆਦਾ ਹੈ, ਸਵੀਅਰ ਡਿਜ਼ੀਜ਼ ਦੀ ਹੁੰਦੀ ਆ, ਅਤੇ ਹੋਸਪਿਟਲਾਈਜੇਸ਼ਨ ਜ਼ਿਆਦਾ ਹੁੰਦੀਆਂ, ਡੈਥਸ ਜ਼ਿਆਦਾ ਹੁੰਦੀਆਂ ਆ। ਅਤੇ ਇਹਦੇ ਵਿੱਚ ਜਿਹੜੀ ਐਂਟੀਬੋਡੀ ਸਾਡੀ ਬੋਡੀ ਦੇ ਵਿੱਚ ਹੈਗੀਆਂ ਆ ਉਹ ਨਿਊਟਰਲਾਈਜੇਸ਼ਨ ਜਿਹੜੀ ਆ ਉਹ ਜ਼ਿਆਦਾ ਹੋ ਜਾਂਦੀ ਹੈਗੀ ਆ, ਅਤੇ ਇਨਫੈਕਸ਼ਨ ਜਿਹੜੀ ਪਹਿਲੀ ਇਨਫੈਕਸ਼ਨ ਤੋਂ ਐਂਟੀਬੋਡੀਜ਼ ਆਉਂਦੀਆਂ ਉਹਨਾਂ ਦੀ ਨਿਊਟਰਲਾਈਜੇਸ਼ਨ, ਜਾਂ ਜੇ ਵੈਕਸੀਨ ਕਿਸੇ ਨੇ ਕਰਵਾਇਆ ਆ ਉਹਦੇ ਨਾਲ ਜਿਹੜੀਆਂ ਐਂਟੀਬੋਡੀਜ਼ ਆ ਉਹਨਾਂ ਦੀ ਨਿਊਟਰਲਾਈਜੇਸ਼ਨ ਹੋ ਜਾਂਦੀ ਹੈਗੀ ਆ, ਔਰ ਰਿਡਿਊਸ ਇਫੈਕਟਿਵਨੈਸ ਜਿਹੜੀ ਟ੍ਰੀਟਮੈਂਟ ਦੀ ਆ ਜਾਂ ਵੈਕਸੀਨਸ ਦੀ ਹੈਗੀ ਆ ਉਹ ਹੋ ਜਾਂਦੀ ਹੈਗੀ ਆ। ਸੋ ਇਸ ਕਰਕੇ ਇਹਨੂੰ ਵੇਰੀਐਂਟ ਆਫ ਕੰਸਰਨ ਦਾ ਉਪਾਧੀ ਉਹਨਾਂ ਨੇ ਦਿੱਤੀ ਆ। ਡੈਲਟਾ ਵੇਰੀਐਂਟ ਜਿਹੜਾ ਕਿ ਪਹਿਲਾਂ ਇਸ ਤੋਂ ਆ ਚੁੱਕਾ ਹੈਗਾ ਆ, ਜਿਹੜਾ ਕਿ ਇੰਡੀਆ ਵਿੱਚੋਂ ਹੀ ਸ਼ੁਰੂ ਹੋਇਆ ਸੀ, ਉਹਦੇ ਨਾਲ ਵੀ ਦੂਜੀ ਫੇਜ਼ ਦੇ ਵਿੱਚ ਕਾਫੀ ਨੁਕਸਾਨ ਹੋਇਆ ਸੀ ਇੰਡੀਆ ਦੇ ਵਿੱਚ ਵੀ, ਅਤੇ ਉਹਨੂੰ ਵੀ ਵੇਰੀਐਂਟ ਆਫ ਕੰਸਰਨ ਜਿਹੜਾ ਸੀ ਉਹ ਉਪਾਧੀ ਉਹਨੂੰ ਵੀ ਦਿੱਤੀ ਗਈ ਸੀ। ਵੇਰੀਐਂਟ ਆਫ ਕੰਸਰਨ WHO ਕਹਿੰਦੀ ਆ ਕਿ ਇਹਦੇ ਵਿੱਚ ਕੰਸਿਡਰੇਬਲ ਅਨਸਰਟਨਟੀਜ਼ ਹੈਗੀਆਂ ਆ, ਅਤੇ ਪ੍ਰਲਿਮਿਨਰੀ ਐਵੀਡੈਂਸ ਜਿਹੜੀ ਆ ਪੋਸੀਬਿਲਟੀ ਰੇਜ਼ ਕਰਦੀ ਹੈਗੀ ਆ ਕਿ ਮੋਟੇਸ਼ਨਸ ਇਹਦੇ ਵਿੱਚ ਬਹੁਤ ਜ਼ਿਆਦਾ ਹੋਈਆਂ ਆ, ਅਤੇ ਇਹ ਸਾਡਾ ਜਿਹੜਾ ਇਮਿਊਨ ਸਿਸਟਮ ਹੈਗਾ ਆ ਉਹਨੂੰ ਅਵੇਡ ਕਰ ਸਕਦਾ ਆ, ਉਹਨੂੰ ਮਤਲਬ ਉਹਦੇ ਨਾਲ ਕੋਈ ਮਤਲਬ ਫਰਕ ਨਹੀਂ ਪੈਣ ਵਾਲਾ ਹੈਗਾ, ਅਤੇ ਸਾਡੀ ਜਿਹੜੀ ਸਪਰੈਡ ਦੀ ਜਿਹੜੀ ਅਬਿਲਿਟੀ ਹੈਗੀ ਆ ਉਹਨੂੰ ਵੀ ਇਹ ਬੂਸਟ ਕਰ ਸਕਦਾ ਹੈਗਾ ਆ। ਅਤੇ ਕੋਈ ਵੀ ਹਾਲੇ ਡੈਥ ਜਿਹੜੀ ਹੈ ਓਮੀਕਰੋਨ ਦੇ ਨਾਲ ਰਿਪੋਰਟ ਨਹੀਂ ਹੋਈ, ਅਤੇ ਪਰ ਹਾਲੇ ਬਹੁਤ ਥੋੜ੍ਹਾ ਇਹਦੇ ਬਾਰੇ ਕਿਉਂਕਿ ਟਾਈਮ ਬਹੁਤ ਘੱਟ ਹੈਗਾ ਆ ਔਰ ਇਮੀਡੀਏਟਲੀ ਇਹਦੇ ਬਾਰੇ 'ਚ ਸਾਨੂੰ ਪਤਾ ਲੱਗ ਗਿਆ ਆ, ਤਾਂ ਇਸ ਕਰਕੇ ਅਸੀਂ ਇਹਦੇ ਬਾਰੇ 'ਚ ਬਹੁਤ ਕੁਛ ਹਾਲੇ ਨਹੀਂ ਜਾਣਦੇ, ਅਤੇ ਹੌਲੀ ਹੌਲੀ ਇਹਦੇ ਬਾਰੇ 'ਚ ਪਤਾ ਲੱਗ ਜਾਏਗਾ ਅਤੇ ਕਿੰਨਾ ਕੁ ਇਹ ਜ਼ਿਆਦਾ ਕੰਟੇਜੀਅਸ ਹੈਗਾ, ਕਿੰਨਾ ਕੁ ਇਨਫੈਕਟਿਵ ਜ਼ਿਆਦਾ ਹੋਰ ਹੈਗਾ ਆ। ਪਰ ਹਾਲੇ ਤੱਕ ਜਿਹੜੀਆਂ ਰਿਪੋਰਟਸ ਆਈਆਂ ਆ ਉਹਦੇ ਵਿੱਚ ਇਹੀ ਕੀਤਾ ਮਤਲਬ ਰਿਪੋਰਟ ਦਿੱਤੀ ਗਈ ਆ ਕਿ ਇਹ ਬਹੁਤ ਹੀ ਮਾਈਲਡ ਹੈਗਾ ਆ ਔਰ ਇਹਦੇ ਨਾਲ ਕੋਈ ਵੀ ਹੋਸਪਿਟਲਾਈਜੇਸ਼ਨ ਜਾਂ ਡੈਥ ਨਹੀਂ ਹੋਈ, ਖਾਸ ਕਰਕੇ ਇਹ ਸਾਊਥ ਅਫਰੀਕਾ ਦੇ ਵਿੱਚ। ਪਿਛਲੇ ਹਫ਼ਤੇ ਐਡਵਾਈਜ਼ਰੀ WHO ਨੇ ਜਾਰੀ ਕੀਤੀ ਸੀ ਅਤੇ ਉਹਨਾਂ ਨੇ ਇਹ ਕਿਹਾ ਆ ਕਿ ਸ਼ਾਇਦ ਇਹ ਲੋਕਾਂ ਨੂੰ ਜ਼ਿਆਦਾ ਰੀਇਨਫੈਕਟ ਕਰ ਦੇਵੇਗਾ ਜਿਹੜੇ ਆਲਰੇਡੀ ਕੋਵਿਡ ਦੇ ਸ਼ਿਕਾਰ ਹੋ ਚੁੱਕੇ ਹੈਗੇ ਆ। ਪਰ ਸਾਇੰਟਿਸਟ ਨੇ ਬਹੁਤ ਵਾਰਨ ਕੀਤਾ ਹੋਇਆ ਕਿ ਨਿਊ ਵੇਜ਼ ਜਿਹੜਾ ਹੈਗਾ ਆ ਵਾਇਰਸ, ਨਵੇਂ ਨਵੇਂ ਵਾਇਰਸ ਆਉਣਗੇ ਔਰ ਨਵੇਂ ਨਵੇਂ ਉਹ ਆਪਣੇ ਤਰੀਕੇ ਵਾਇਰਸ ਆਪਣੇ ਕਰਨਗੇ ਔਰ ਨਵੇਂ ਤਰੀਕਿਆਂ ਦੇ ਨਾਲ ਉਹ ਲੋਕਾਂ ਨੂੰ ਇਨਫੈਕਟ ਕਰਨਗੇ, ਲੋਕਾਂ ਦੀਆਂ ਜਿਹੜੀਆਂ ਵੀਕਨੈਸਿਸ ਹੈਗੀਆਂ ਆ ਉਹਨਾਂ ਨੂੰ ਐਕਸਪਲੋਇਟ ਕਰਨਗੇ, ਅਤੇ ਇਸ ਕਰਕੇ
मतलब सानू इना तो बहुता डरना नहीं चाहिए, पर अपनी जिहड़ी इम्यूनिटी हैगी आ उहनू सानू हमेशा स्ट्रोंग रखना चाहिए हैगा आ। ते साउथ अफ्रीका दे विच भी क्योंकि उत्थे दी जिहड़ी पॉपुलेशन हैगी आ सिर्फ 7% पॉपुलेशन है जिन्हां नू के वैक्सीन दिता है, इस करके हो सकता है कि जिहड़ा ओमिक्रोन का हमला आ उत्थे इस बारे ज्यादा होया होवे। ते बहुत सारे साडे लोग जिहड़े आ ओह सोचदे हैगे आ कि इह जिहड़ा मतलब असी कोविड तो हुण निकल चुके हैं और कोविड जिहड़ा है वह खत्म हो चुका, पर जिहड़ा WHO दे डायरैक्टर जनरल हैगा आ टेड्रोस वह कहिंदे आ कि इदां दी कोई गल नहीं हैगी, ये बार बार दोबारा दोबारा साडे कोल आ रहा हैगा। ते जिहड़ा पहला इनिशियल रिस्पोंस COVID-19 सी वह बहुत लोगों ने क्रिटिसाइज किया सी कि बहुत स्लो है, पर उहनूं देखदे होए हुण जिहड़ा ओमिक्रॉन का वेरियंट का रिस्पोंस हैगा आ वह बहुत ही ज्यादा, क्योंकि तुसी देख दे हो कि 9 नवंबर नूं इह शुरू होया ते अज हले 9 नवंबर भी नहीं आई, 5 दसंबर ही है, ते इहदा रिस्पोंस जिहड़ा है सारे वर्ल्ड दे विच किद्दां मतलब हो चुका है और इहदे बारे च लोगों नूं सोचां पै गईआं। ते फिर भी जिहड़ी ग्लोबल वरी हैगी आ डॉक्टर साउथ अफ्रीका दे विच पेशेंट्स दा जो दसदे हैगा आ कि बहुत ही माइल्ड सिम्पटम हैगे आ हाले तक, ते ओह कहिंदे आ कि बहुत अर्ली हैगा आ, ते नवे केसिस जिहड़े हैगे आ ओह सिर्फ 20 साल जां 30 साल दे पेशेंट्स ही ज़्यादा इनफेक्ट होए आ, जिहड़े कि बहुते ज़्यादा बीमार नहीं हुंदे बनिस्बत के जिहड़े ओल्ड पेशेंट हुंदे हैगे आ। ओल्ड पेशेंट जिहड़े हुंदे आ उहनां दी इम्यूनिटी जिहड़ी आ ओह घट हुंदी आ, पर जिहड़े 20-30 साल दे लोग हैगे आ उहनां दी इम्यूनिटी ज़्यादा हुंदी आ, ओह ज़्यादा विदस्टैंड किसी भी इनफेक्शन नूं कर सकदे आ। इस करके साउथ अफ्रीका दे विच हाले तक सिर्फ जवान बच्चियां नूं ही ਇਹ ਇਨਫੈਕਟਿਵਿਟੀ ਹੋਈ ਆ, ਸਿਆਣਿਆਂ ਨੂੰ ਬਜ਼ੁਰਗਾਂ ਨੂੰ ਹਾਲੇ ਇਹਦੀ ਇਨਫੈਕਟਿਵਿਟੀ ਨਹੀਂ ਹੋਈ, ਇਸੇ ਕਰਕੇ ਉੱਥੇ ਕੋਈ ਹਸਪਿਟਲਾਈਜੇਸ਼ਨ ਔਰ ਕੋਈ ਡੈਥ ਨਹੀਂ ਹਾਲੇ ਤੱਕ ਹੋਈ। ਹਾਲੇ ਕੀ ਕੋਈ ਨਵੇਂ ਕੋਰੋਨਾ ਵਾਇਰਸ ਦੇ ਵੇਰੀਐਂਟਸ ਹੋਰ ਆਉਣਗੇ? ਹਾਂ, ਇਹ ਹਮੇਸ਼ਾ ਹੀ ਵੇਰੀਐਂਟ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਆ ਕਿ ਇਹ ਮੋਟੇਸ਼ਨਾਂ ਇਹਨਾਂ ਦੀਆਂ ਹੁੰਦੀਆਂ ਰਹਿਣਗੀਆਂ ਔਰ ਨਵੇਂ ਨਵੇਂ ਵੇਰੀਐਂਟ ਆਉਂਦੇ ਰਹਿਣੇ ਆ, ਅਤੇ SARS-CoV-2 ਦੇ ਵੀ हर हफ्ते इतने असी कहते मतलब डिटेक्ट करते हैं कि नवे वेरियंट जोड़े आई जाते हैं। पहला ना हाले फिर भी पीपल लोग जोड़े है COVID-19 के जोड़े डोज 2 डोजिज तो बाद भी हो सकते हैं बीमार? हाँ, हो सकते हैं। जो कोई भी वैक्सीन जोड़ा है वह 100% प्रोटेक्टिव नहीं है, जिन्होंने वैक्सीन ले हुए भी आ उन्होंने भी कोविड हो सकता है, पर उन्होंने हॉस्पिटलाइजेशन नहीं होएगी, उन्होंने सवीयर डिजीज नहीं होएगी और डैथ नहीं होएगी। ये जो वैक्सीन है उन्होंने वो गरंटी देंगे है। ओमिक्रोन जिहड़ा आ इंडिया विच आ गया है, पहला दी जिहड़ी खबर है उहदे विच तां है कि कोई भी हाले केस नहीं है, पर अज दी अखबार दे विच खबर सी कि साउथ दे विच 2-3 केस जिहड़े हैगे आ उह डिटेक्ट होए हैगे आ। ते कोई ऐसी वड्डी गल नहीं है कि इंडिया दे विच आ जावे, ते डरन वाली कोई ऐसी खास गल नहीं है। इंडिया विच कोविड जिहड़ा आलरेडी है वह की इनक्रीज करता? हाँ, इंडिया मंडे 29 नवंबर की रिपोर्ट हैगी आ कि 8309 कोरोना वायरस के केसिज सी, जिहड़े विच 236 उन्हां दीआं डैथस होईआं आ 24 घंटिआं दे विच, ते यूनियन हैल्थ मिनिस्ट्री दा डाटा यह कह रहा हैगा आ। ते सिंगल डे रिकवरी स्टूड एट 9,905 जिहड़े हैगे आ, एक्टिव केसिज सी जिहड़े कि 1832 डिकलाइन ते पहुँच गए आ। कोविड बूस्टर जिहड़े शॉट्स वर्क करदे आ? हाँ, इफ वी नीड बूस्टर शॉट वैक्सीन वर्किंग? हाँ यस, जिहड़े कोविड दे बूस्ट डोज जिहड़ा लैंदे आ जिन्हां ने 2 लईआं जां उहनां दे विच 3री डोज देनी आ उह वर्क करदे आ, क्योंकि उह सवीयर इलनेस होस्पिटलाइजेशन ते डैथ नूं जिहड़े आ रोकदे हैगे आ। 3 डोज जिहड़ियां हैगीआं आ उह वीकेंड इम्यून सिस्टम वालिआं नूं लै लैणियां चाहीदियां आ, जिन्हां दा सिस्टम जिहड़ा आ वीक हैगा आ
ਉਹਨਾਂ ਨੂੰ ਇੱਕ ਬੂਸਟ ਡੋਜ਼ ਜਿਹੜੀ ਆ ਉਹ ਮਿਲ ਜਾਏ ਤੇ ਉਹਨਾਂ ਦਾ ਜਿਹੜਾ ਇਮਿਊਨਿਟੀ ਹੈਗੀ ਆ ਉਹ ਪਹਿਲਾਂ ਨਾਲੋਂ ਸਟਰੋਂਗ ਹੋ ਸਕਦੀ ਹੈਗੀ ਆ। ਤੇ ਲੌਂਗ ਕੋਵਿਡ ਕੀ ਹੈਗਾ ਆ? ਲੌਂਗ ਕੋਵਿਡ ਉਹ ਕੰਡੀਸ਼ਨ ਹੈਗੀ ਆ ਜਿੱਥੇ ਕਿ ਜਦੋਂ ਪੇਸ਼ੈਂਟ ਨੂੰ ਕਿਸੇ ਨੂੰ ਵੀ ਕੋਵਿਡ-19 ਦੀ ਡਿਜ਼ੀਜ਼ ਹੋ ਜਾਂਦੀ ਆ, ਉਸ ਤੋਂ ਬਾਅਦ ਜਿਹੜੇ ਉਹਨੂੰ ਠੀਕ ਹੋਣ ਤੋਂ ਬਾਅਦ ਵੀ ਜਿਹੜੇ ਸਿਮਟਮਸ ਰਹਿੰਦੇ ਆ ਕਾਫੀ ਦੇਰ, ਉਹਨੂੰ ਲੌਂਗ ਕੋਵਿਡ ਕਹਿੰਦੇ ਹੈਗੇ ਆ। ਕਿਉਂਕਿ ਕਈਆਂ ਨੂੰ ਬੁਖਾਰ ਜਿਹੜਾ ਹੈਗਾ ਉਹ ਕਾਫੀ 2-2-3-3 ਮਹੀਨੇ ਚੜਿਆ ਰਹਿੰਦਾ ਆ, ਕਈਆਂ ਨੂੰ ਕਾਫੀ ਬੁਖਾਰ ਦੇ ਇਲਾਵਾ ਹੈਡੇਕ ਰਹਿੰਦਾ ਹੈ, ਕਈਆਂ ਨੂੰ ਫਟੀਗ ਜਿਹੜੀ ਹੈ ਉਹ ਜਾਂਦੀ ਨਹੀਂ ਹੈ, ਲੋਕ ਸੁਸਤ ਬਹੁਤ ਰਹਿੰਦੇ ਹੈਗੇ ਆ। ਮੰਨ ਲਓ ਜਿਹੜਾ ਉਹਨੂੰ ਅਸੀਂ ਜਿਹੜੇ ਸਿਮਟਮਸ ਕੋਵਿਡ ਠੀਕ ਹੋਣ ਤੋਂ ਬਾਅਦ ਵੀ ਰਹਿਣ ਉਹਨਾਂ ਨੂੰ ਲੌਂਗ ਕੋਵਿਡ ਕਹਿੰਦੇ ਆ। ਜਿਹੜੀਆਂ ਹੋਰ ਟਰਮਸ ਹੈਗੀਆਂ ਆ ਉਹ ਹੈ ਲੌਂਗ ਕੋਵਿਡ, ਪੋਸਟ ਕੋਵਿਡ ਕਹਿ ਦਿੰਦੇ ਆ, ਪੋਸਟ ਅਕਿਊਟ ਕੋਵਿਡ ਕਹਿ ਦਿੰਦੇ ਆ, ਲੌਂਗ ਟੇਲ ਕੋਵਿਡ ਕਹਿ ਦਿੰਦੇ ਆ, ਲੌਂਗ ਹਾਲ ਕੋਵਿਡ ਕਹਿ ਦਿੰਦੇ ਆ। ਇਸ ਤਰ੍ਹਾਂ ਦੀਆਂ ਟਰਮਸ ਜਿਹੜੀਆਂ ਆ ਉਹ ਯੂਜ਼ ਕਰਦੇ ਹਾਂ ਅਸੀਂ ਉਹਨਾਂ ਲੋਕਾਂ ਲਈ ਜਿਹਨਾਂ ਦੇ ਸਿਮਟਮਸ ਕਾਫੀ ਦੇਰ ਤੱਕ 2-2-3-3-4-4-5-5-6-6 ਮਹੀਨੇ ਤੱਕ ਕੋਵਿਡ ਹੋਣ ਤੋਂ ਬਾਅਦ ਨਹੀਂ ਜਾਂਦੇ। ਜਿਹੜੇ ਲੌਂਗ ਕੋਵਿਡ ਦੇ ਕੇਸ ਹੈ ਉਹ ਦੈਮਸੈਲਵਸ ਇਹ ਕਹਿੰਦੇ ਆ ਕਿ ਅਸੀਂ ਲੌਂਗ ਹੌਲਰਸ ਹੈਗੇ ਹਾਂ, ਹੌਲਰਸ, ਲੌਂਗ ਹੌਲਰਸ ਵੀ ਨਾਂ ਉਹਨਾਂ ਨੂੰ ਦਿੰਦੇ ਆ। ਪਹਿਲਾਂ ਕੋਵਿਡ ਜਿਹੜਾ ਸੀ ਉਹ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਵੁਹਾਨ ਚਾਈਨਾ ਦੇ ਵਿੱਚ ਹੋਇਆ ਸੀ ਓਰੀਜੀਨੇਟ, ਅਤੇ ਓਰੀਜਨਲ ਸੋਰਸ ਜਿਹੜਾ ਸੀ ਟਰਾਂਸਮਿਸ਼ਨ ਦਾ ਹਿਊਮਨ ਸੀ, ਅਤੇ ਇਹ ਵਾਇਰਸ ਜਿਹੜਾ ਸੀ ਪੈਥੋਜੈਨਿਕ ਸੀਗਾ। ਕੋਵਿਡ ਕਿਹੜੀਆਂ ਕਿੰਨੀਆਂ ਸਰਫਸਿਸ ਜਿਹੜੀਆਂ ਆ ਉਹਨਾਂ ਦੇ ਉੱਤੇ ਕਿੰਨੇ ਦੇਰ ਰਹਿ ਸਕਦਾ ਹੈ, ਇਹ ਹੈ ਰੀਸੈਂਟ ਰਿਸਰਚ ਜਿਹੜੀ ਅਵੈਲੂਏਟ ਕੀਤਾ ਹੈ ਉਹਨਾਂ ਨੇ ਕਿ ਕੋਵਿਡ-19 ਦਾ ਜਿਹੜਾ ਵਾਇਰਸ ਆ ਡਿਫਰੈਂਟ ਸਰਫਸਿਸ ਦੇ ਉੱਤੇ ਇਹ ਜਿਸ ਤਰ੍ਹਾਂ ਕਿ 72 hours 72 ਘੰਟੇ ਪਲਾਸਟਿਕ ਅਤੇ ਸਟੇਨਲੈਸ ਸਟੀਲ ਦੇ ਉੱਤੇ ਜ਼ਿੰਦਾ ਰਹਿ ਜਾਂਦਾ ਹੈਗਾ ਆ, ਅਤੇ 4 ਘੰਟੇ ਤੱਕ ਕੋਪਰ ਦੇ ਸਰਫਿਸ ਦੇ ਉੱਤੇ ਰਹਿ ਜਾਂਦਾ ਆ, ਅਤੇ ਅਪ ਟੂ 24 ਘੰਟੇ ਕਾਰਡਬੋਰਡ ਜਿਹੜਾ ਹੈਗਾ ਉਹਦੇ ਉੱਤੇ ਇਹ ਜ਼ਿੰਦਾ ਰਹਿ ਸਕਦਾ ਹੈਗਾ ਆ। ਅਤੇ ਇਹ ਕੁਐਸਚਨ ਕੀਤਾ ਸੀ ਕਿ ਕੀ ਜਦੋਂ ਅਸੀਂ ਤੈਰਦੇ ਹਾਂ ਤਾਂ ਕੋਵਿਡ ਅਸੀਂ ਇਨਫੈਕਟ ਹੋ ਸਕਦੇ ਹਾਂ। ਜਿਹੜਾ ਕੋਵਿਡ ਹੈਗਾ ਆ ਉਹ ਪਾਣੀ ਦੇ ਨਾਲ ਨਹੀਂ ਟਰਾਂਸਮਿਟ ਹੁੰਦਾ, ਅਤੇ ਇਸ ਕਰਕੇ ਸਵਿਮਿੰਗ ਨਾਲ ਨਹੀਂ ਹੋ ਸਕਦਾ, ਪਰ ਜਦੋਂ ਤੁਸੀਂ ਸਵਿਮਿੰਗ ਪੂਲ ਦੇ ਉੱਤੇ ਕਿਸੇ ਦੇ ਨਾਲ ਮਿਲਦੇ ਹਾਂ ਜਾਂ ਹੱਥ ਮਿਲਾਉਂਦੇ ਹਾਂ ਜਾਂ ਕੰਟੈਕਟ ਦੇ ਵਿੱਚ ਆਉਂਦੇ ਹਾਂ ਉਦੋਂ ਤੁਸੀਂ ਇਹ ਵਾਇਰਸ ਨੂੰ ਕੰਟੈਕਟ ਇਨਫੈਕਟ ਹੋ ਸਕਦੇ ਹੈਗੇ ਹਾਂ। ਅਤੇ ਇਸ ਲਈ ਤੁਸੀਂ ਕੀ ਕਰ ਸਕਦੇ ਹੈਗੇ ਹਾਂ? ਇੱਕ ਤਾਂ ਜਿਹੜੀਆਂ ਕਰਾਊਡਸ ਹੈਗੀਆਂ ਜੇ ਤਲਾਵਾਂ ਦੇ ਉੱਤੇ ਜਾਂ ਜਿੱਥੇ ਤੁਸੀਂ ਸਵਿਮਿੰਗ ਕਰਦੇ ਹੈਗੇ ਹਾਂ ਉੱਥੇ 1 meter ਦਾ ਡਿਸਟੈਂਸ ਰੱਖਣਾ ਚਾਹੀਦਾ ਹੈਗਾ ਆ, ਅਤੇ ਜਦੋਂ ਤੁਸੀਂ ਸਵਿਮਿੰਗ ਏਰੀਆ ਦੇ ਵਿੱਚ ਹੈਗੇ ਹਾਂ ਅਤੇ ਫਿਰ ਮਾਸਕ ਪਾਉਣਾ ਚਾਹੀਦਾ ਹੈਗਾ ਆ, ਅਤੇ ਪਾਣੀ ਦੇ ਵਿੱਚ ਜਦੋਂ ਨਹੀਂ ਹੈਗੇ ਅਤੇ ਹੱਥ ਆਪਣੇ ਜਿਹੜੇ ਹੈਗੇ ਆ ਫਰੀਕੁਐਂਟਲੀ ਵਾਸ਼ ਕਰਨੇ ਚਾਹੀਦੇ ਆ, ਆਪਣਾ ਸਨੀਜ਼ ਔਰ ਕਫ ਜਿਹੜੀ ਜਦੋਂ ਖਾਂਸੀ ਆਉਂਦੀ ਆ ਅਤੇ ਉਹਨੂੰ ਟਿਸ਼ੂ ਨਾਲ ਜਾਂ ਆਪਣੀ ਐਲਬੋ ਦੇ ਨਾਲ ਰੁਕਣਾ ਚਾਹੀਦਾ ਹੈਗਾ ਆ, ਅਤੇ ਜੇ ਤੁਸੀਂ ਅਨਵੈਲ ਹੋ ਅਤੇ ਠੀਕ ਨਹੀਂ ਹੋ ਤਾਂ ਤੁਹਾਨੂੰ ਬਾਹਰ ਨਹੀਂ ਨਿਕਲਣਾ ਚਾਹੀਦਾ, ਆਪਣੇ ਘਰ ਦੇ ਵਿੱਚ ਸੁਰੱਖਿਅਤ ਰਹਿਣਾ ਚਾਹੀਦਾ ਹੈਗਾ ਆ। ਕਿਹੜੇ ਬੰਦੇ ਹਾਈ ਰਿਸਕ ਆ ਜਿਹੜੇ ਕਿ ਸੀਰੀਅਸ ਇਲਨੈਸ ਕੋਵਿਡ ਤੋਂ ਹੋ ਸਕਦੇ ਆ? ਜਿਹੜੇ ਕਿ ਓਲਡਰ ਪੀਪਲ ਹੈਗੇ ਜਿਨ੍ਹਾਂ ਦੀ ਉਮਰ ਜ਼ਿਆਦਾ ਹੈਗੀ ਆ, ਉਹਨਾਂ ਦੀ ਇਮਿਊਨਿਟੀ ਲੋਅ ਹੁੰਦੀ ਆ ਅਤੇ ਉਹ ਜ਼ਿਆਦਾ ਵਲਨਰੇਬਲ ਹੁੰਦੇ ਆ। ਜਿਹੜੇ ਜਿਨ੍ਹਾਂ ਨੂੰ ਆਲਰੇਡੀ ਮੈਡੀਕਲ ਪ੍ਰੋਬਲਮਸ ਹੈਗੀਆਂ ਆ, ਜਿੱਦਾਂ ਕਿ ਕਈਆਂ ਨੂੰ ਕਾਰਡੀਓਵੈਸਕੁਲਰ ਡਿਜ਼ੀਜ਼ ਹੈ, ਹਾਰਟ ਦੀ ਪ੍ਰੋਬਲਮ ਹੈਗੀ ਆ, ਡਾਇਬਟੀਜ਼ ਹੈਗੀ ਆ, ਜਾਂ ਕਈਆਂ ਨੂੰ ਸਾਹ ਦੀਆਂ ਬਿਮਾਰੀਆਂ ਹੈਗੀਆਂ, ਐਸਥਮਾ ਹੈ, ਕਰੋਨਿਕ ਬ੍ਰੋਂਕਾਈਟਿਸ ਹੈ, ਐਂਫਾਈਸੀਮਾ ਹੈ, ਜਾਂ COPD ਹੈ, ਜਾਂ ਕੈਂਸਰ ਹੈ, ਇਹਨਾਂ ਸਾਰੀਆਂ ਸੀਰੀਅਸ ਇਲਨੈਸਿਸ ਦੇ ਜਿਹੜੇ ਲੋਕ ਹੈਗੇ ਆ ਉਹਨਾਂ ਨੂੰ ਕੋਵਿਡ ਤੋਂ ਹਮੇਸ਼ਾ ਹੀ ਬਚਣਾ ਚਾਹੀਦਾ ਹੈ, ਕਿਉਂਕਿ ਉਹ ਵਲਨਰੇਬਲ ਹੈ, ਇਹਨੂੰ ਥੋੜ੍ਹੀ ਜਿਹੀ ਵੀ ਇਨਫੈਕਸ਼ਨ ਜਿਹੜੀ ਹੈ ਉਹਨਾਂ ਨੂੰ ਘਾਤਕ ਹੋ ਸਕਦੀ ਹੈਗੀ ਆ। ਸਮੋਕਰਸ ਜਿਹੜੇ ਹੈਗੇ ਆ ਉਹਨਾਂ ਨੂੰ ਬਹੁਤ ਸਵੀਅਰ ਸਿਮਟਮਸ ਹੋ ਸਕਦੇ ਆ, ਅਤੇ ਇਸ ਕਰਕੇ ਜਿਹੜੇ ਸਮੋਕਰਸ ਹੈਗੇ ਆ ਉਹਨਾਂ ਨੂੰ ਇਹ ਕੋਵਿਡ ਤੋਂ ਬਹੁਤ ਜ਼ਿਆਦਾ ਬਚਣਾ ਚਾਹੀਦਾ ਹੈ ਕਿ ਜਿਹੜੀ ਸਮੋਕਿੰਗ ਹੈਗੀ ਆ ਇਹ ਸਾਡਾ ਲੰਗ ਫੰਕਸ਼ਨ ਜਿਹੜਾ ਹੈ ਉਹਨੂੰ ਰੁਕਾਵਟ ਪਾਉਂਦੀ ਹੈਗੀ ਆ, ਅਤੇ ਬਾਡੀ ਲਈ ਬਹੁਤ ਡਿਫੀਕਲਟ ਹੁੰਦਾ ਆ ਕਿ ਜਿਹਨਾਂ ਨੂੰ ਰੈਸਪੀਰੇਟਰੀ ਡਿਜ਼ੀਜ਼ ਹੈਗੀਆਂ ਆ ਉਹ ਕਰੋਨਾ ਤੋਂ ਨਹੀਂ ਬਚ ਸਕਦੇ। ਤੰਬਾਕੂ ਯੂਜ਼ਰ ਜਿਹੜੇ ਹੈਗੇ ਆ ਉਹ ਹਾਇਰ ਰਿਸਕ ਦੇ ਉੱਤੇ ਹੁੰਦੇ ਆ, ਅਤੇ ਸਮੋਕਿੰਗ ਸਿਗਰਟਸ ਦੇ ਨਾਲ ਅਤੇ ਮਾਊਥ ਦੇ ਨਾਲ ਵੀ ਜਾਂ ਤੰਬਾਕੂ ਪ੍ਰੋਡਕਟਸ ਦੇ ਨਾਲ ਵੀ ਉਹ ਜਿਹੜੇ ਆ ਕੋਵਿਡ ਦਾ ਸ਼ਿਕਾਰ ਹੋ ਜਾਂਦੇ ਆ। ਕੋਵਿਡ-19 ਜੇ ਸਮੋਕਰਸ ਦੇ ਵਿੱਚ ਆ ਜਾਏ
ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਇਨਫੈਕਸ਼ਨ ਹੁੰਦੀ ਆ, ਸਵੀਅਰ ਇਨਫੈਕਸ਼ਨ ਹੁੰਦੀ ਆ, ਤੇ ਜੇ ਕਿਉਂਕਿ ਉਹਨਾਂ ਦੇ ਜਿਹੜੇ ਲੰਗਸ ਹੈਗੇ ਆ ਆਲਰੇਡੀ ਕੰਪਰੋਮਾਈਜ਼ਡ ਹੁੰਦੇ ਆ, ਤਾਂ ਉਹ ਉਹਨਾਂ ਨੂੰ ਇਹ ਭਿਆਨਕ ਰੂਪ ਧਾਰਨ ਕਰ ਲੈਂਦੀ ਹੈਗੀ ਆ। ਸਮ ਇਹ ਟਿਪੀਕਲ ਸਿਮਟਮ ਜਿਹੜੇ ਕੋਵਿਡ ਦੇ ਹੈ ਉਹ ਕੀ ਹੈਗੇ ਆ, ਇਹਦੇ ਵਿੱਚ ਲੋਸ ਆਫ ਸਮੈਲ, ਲੋਸ ਆਫ ਟੇਸਟ ਤੇ ਡਾਇਰੀਆ, ਇਹ ਤਿੰਨ ਸਿਮਟਮ ਐਸੇ ਹੈਗੇ ਆ ਜਿਹੜੇ ਕਿ ਉਹਨਾਂ ਨੂੰ ਹੋ ਸਕਦੇ ਹੈਗੇ ਆ। ਪਰ ਇਹ ਮੈਂ ਦੱਸਣਾ ਚਾਹੁੰਦਾ ਹਾਂ ਕਿ ਜਿਹਨਾਂ ਨੂੰ ਇਹ ਸਿਮਟਮ ਹੁੰਦੇ ਆ ਉਹ ਸਿਰਫ ਮਾਈਲਡ ਹੁੰਦੇ ਆ, ਕਿਉਂਕਿ ਉਹ ਲੰਗਸ ਨੂੰ ਅਫੈਕਟ ਨਹੀਂ ਕਰਦੇ, ਉਹ ਸਿਰਫ ਸਾਡੇ ਗੈਸਟ੍ਰੋਇੰਟੇਸਟਾਈਨਲ ਟ੍ਰੈਕਟ ਦੇ ਵਿੱਚ ਚਲ ਜਾਂਦੇ ਆ, ਤੇ ਇਸ ਕਰਕੇ ਇਹ ਮਾਈਲਡ ਹੁੰਦੇ ਆ। ਇਸ ਕੈਟੇਗਰੀ ਦੇ ਵਿੱਚ ਇਹ ਸਿਮਟੋਮੈਟਿਕ ਨੂੰ ਅਸੀਂ ਕੈਰੀਅਰ ਸਮਝ ਲੈਂਦੇ ਹੈਗੇ ਆ। ਲੋਂਗੈਸਟ ਜਿਹੜੀ ਕੋਵਿਡ ਵਾਲੀ ਕੰਡੀਸ਼ਨ ਹੈਗੀ ਕਿਹੜੀ ਹੈਗੀ ਆ, ਜਦੋਂ ਯੂਵੀ ਲਾਈਟ ਦੇ ਵਿੱਚ ਕਰੋਨਾ ਵਾਇਰਸ ਬਹੁਤ ਜਲਦੀ ਮਰ ਜਾਂਦਾ ਹੈਗਾ ਆ। ਜਿੱਦਾਂ ਕਿ ਸਨ ਲਾਈਟ ਹੈਗੀ ਆ, ਸਨ ਲਾਈਟ ਦੇ ਵਿੱਚ ਜ਼ਿੰਦਾ ਨਹੀਂ ਬਹੁਤੀ ਦੇਰ ਰਹਿ ਸਕਦਾ, ਅਤੇ ਅਦਰ ਇਨਵੈਲਪਡ ਵਾਇਰਸ ਕਰਕੇ ਦੀ ਤਰ੍ਹਾਂ ਹੀ ਇਹ ਟੈਂਪਰੇਚਰ ਜਿਹੜੀ ਰੂਮ ਟੈਂਪਰੇਚਰ ਹੈਗੀ ਆ ਜਾਂ ਲੋਅਰ ਟੈਂਪਰੇਚਰ ਹੈਗੀ ਆ, ਰੈਲੇਟਿਵ ਹਿਊਮਿਡਿਟੀ ਜਿਹੜੀ ਆ ਲੈਸ ਦੈਨ 50% ਆ, ਉਹਦੇ ਵਿੱਚ ਜ਼ਿਆਦਾ ਟਾਈਮ ਇਹ ਸਰਵਾਈਵ ਕਰਦਾ ਹੈਗਾ ਆ। ਕੰਪਲੀਕੇਸ਼ਨ ਰਿਕਵਰਿੰਗ ਫਰੋਮ ਕੋਵਿਡ 19 ਕਿਹੜੀਆਂ ਹੈਗੀਆਂ, ਜਿਹੜੇ ਕੋਵਿਡ 19 ਦੀ ਇਲਨੈਸ ਤੋਂ ਰਿਕਵਰ ਕਰ ਜਾਂਦੇ ਆ ਉਹ ਥੋੜ੍ਹੇ ਜਿਹੇ ਸਾਈਨ ਐਂਡ ਸਿਮਟਮ ਜਿਹੜੇ ਆ, ਫਟੀਕ, ਜਿਹਨਾਂ ਨੂੰ ਜ਼ਿਆਦਾ ਥਕਾਵਟ ਹੁੰਦੀ ਆ, ਬਾਡੀ ਏਕ ਹੁੰਦਾ ਆ, ਕਫ ਹੁੰਦੀ ਆ, ਸੋਰ ਥਰੋਟ ਰਹਿੰਦਾ ਆ, ਅਤੇ ਡਿਫੀਕਲਟੀ ਇਨ ਬਰੀਦਿੰਗ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਆਫਟਰ ਰਿਕਵਰੀ ਜਿਹੜੀਆਂ ਹੁੰਦੀਆਂ ਇਹ ਲੌਂਗ ਹਾਲਰਸ ਨੂੰ ਵੀ ਹੋ ਸਕਦੀਆਂ, ਕਾਫੀ ਦੇਰ ਰਹਿ ਸਕਦੀਆਂ ਹੈ। ਅਤੇ ਮੈਂਟਲ ਅਤੇ ਨਿਊਰੋਲੋਜੀਕਲ ਕੰਪਲੀਕੇਸ਼ਨਾਂ ਵੀ ਹੋ ਜਾਂਦੀਆਂ। ਹਾਂ, ਇਹਨਾਂ ਮੈਂਟਲ ਜਿੱਦਾਂ ਡਿਲੀਰੀਅਮ ਹੈ, ਐਜੀਟੇਸ਼ਨ ਹੈ, ਸਟ੍ਰੋਕ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਇਸ ਦੀ ਕੰਪਲੀਕੇਸ਼ਨਾਂ ਦੇ ਵਿੱਚ ਆ ਜਾਂਦੀਆਂ ਹੈਗੀਆਂ ਆ। ਅਤੇ ਹੱਥ ਸਾਨੂੰ ਕਿੱਦਾਂ ਵਾਸ਼ ਕਰਨੇ ਚਾਹੀਦੇ, ਬਹੁਤ ਸਿੰਪਲ ਤਰੀਕਾ ਹੈ, ਸੋਪ ਐਂਡ ਵਾਟਰ ਦੇ ਨਾਲ 20 ਸੈਕਿੰਡ ਸਾਨੂੰ ਆਪਣੇ ਹੱਥਾਂ ਨੂੰ ਮਲਣਾ ਚਾਹੀਦਾ ਆ, ਅਤੇ ਸਾਫ਼ ਪਾਣੀ ਨਾਲ ਧੋਣਾ ਚਾਹੀਦਾ ਆ, ਅਤੇ ਜੇ ਸੋਪ ਐਂਡ ਵਾਟਰ ਨਹੀਂ ਹੈ ਤਾਂ 60-95% ਜਿਹੜੀ ਅਲਕੋਹਲ ਕੰਟੈਂਟ ਵਾਲੀ ਸੈਨੀਟਾਈਜ਼ਰ ਆ ਉਹਦੇ ਨਾਲ ਸਾਨੂੰ ਹੱਥ ਆਪਣੇ ਸਾਫ਼ ਕਰ ਲੈਣੇ ਚਾਹੀਦੇ ਹੈਗੇ ਆ। ਅਤੇ ਸਾਈਕੋਲੋਜੀਕਲ ਪ੍ਰੋਬਲਮਸ ਵੀ ਹੋ ਜਾਂਦੀਆਂ। ਹਾਂ, ਜੇ ਇਹ ਕਾਫ਼ੀ ਦੇਖਣ ਦੇ ਵਿੱਚ ਆਇਆ ਕਿ ਕੋਵਿਡ 19 ਅਤੇ ਬਾਅਦ ਬਹੁਤ ਸਾਰੀਆਂ ਸਾਈਕੋਲੋਜੀਕਲ ਪ੍ਰੋਬਲਮ ਜਿਹੜੀਆਂ ਹੈਗੀਆਂ ਲੋਕਾਂ ਨੂੰ ਹੋ ਜਾਂਦੀਆਂ ਆ। ਉਹਦੇ ਵਿੱਚ ਕੀ ਹੁੰਦਾ ਆ ਕਿ ਮੂਡ ਜਿਹੜਾ ਹੈ ਉਹ ਲੋਅ ਹੋ ਜਾਂਦਾ, ਅਪਸੈਟ ਹੋ ਜਾਂਦਾ, ਟਾਇਰਡਨੈਸ ਹੋ ਜਾਂਦੀ ਆ, ਪੈਸੀਮਿਜ਼ਮ ਹੋ ਜਾਂਦਾ, ਲੋਕ ਮਤਲਬ ਨੈਗੇਟਿਵ ਥਿੰਕਿੰਗ ਹੋ ਜਾਂਦੀ ਆ, ਸਲੀਪ ਜਿਹੜੀ ਪੂਅਰ ਹੋ ਜਾਂਦੀ, ਐਪੀਟੇਟ ਪੂਅਰ ਹੋ ਜਾਂਦੀ ਆ, ਫੀਲਿੰਗ ਹੈਲਪਲੈਸ ਹੋ ਜਾਂਦੀ, ਡਿਪਰੈਸ਼ਨ ਚੱਲ ਜਾਂਦੇ ਆ, ਗੁਲਟੀ ਹੋ ਜਾਂਦੀ ਆ, ਹੋਪਲੈਸਨੈਸ ਹੋ ਜਾਂਦੀ ਆ, ਅਤੇ ਗ੍ਰੈਜੂਅਲ ਰਿਡਕਸ਼ਨ ਇਨ ਵਰਕ ਆਊਟਪੁੱਟ ਵੀ ਹੋ ਜਾਂਦਾ ਹੈ। ਓਲਡਰ ਪੀਪਲ ਜਿਹੜੇ ਆ ਜ਼ਿਆਦਾ ਵਲਨਰੇਬਲ ਹੁੰਦੇ ਆ, ਅਤੇ ਉਹਨਾਂ ਦੀ ਜ਼ਿਆਦਾ ਕੇਅਰ ਕਰਨੀ ਚਾਹੀਦੀ ਹੈ। ਅੱਜ ਦੀ ਕੱਲ੍ਹ ਦੀ ਅਖਬਾਰ ਦੇ ਵਿੱਚ ਹੀ ਇੱਕ ਪ੍ਰੋਫੈਸਰ ਸੀ ਫੋਰੈਂਸਿਕ ਕਾਨਪੁਰ ਦੇ ਵਿੱਚ, ਹੁਣ ਕੋਵਿਡ ਤੋਂ ਬਾਅਦ ਉਹਨੂੰ ਇੰਨਾ ਸਾਈਕੋਲੋਜੀਕਲ ਡਿਪਰੈਸ਼ਨ ਹੋਇਆ ਕਿ ਹੁਣ ਆਪਣੇ ਵਾਈਫ ਅਤੇ 2 ਬੱਚੇ ਸੀਗੇ, ਬੱਚੇ ਵੀ ਇੱਕ 21 ਸਾਲ ਦਾ ਸੀ, ਇੱਕ 18 ਸਾਲ ਦਾ ਸੀ, ਉਹਨਾਂ ਤਿੰਨਾਂ ਦੀ ਮਤਲਬ ਕਤਲ ਕਰ ਦਿੱਤਾ, ਅਤੇ ਆਪ ਵੀ ਉਹ ਮਤਲਬ ਘਰੋਂ ਬਾਹਰ ਚਲੇ ਗਿਆ ਇੱਕ ਆਪਣਾ ਨੋਟ ਦੇ ਕੇ ਕਿ ਮੈਂ ਇਹ ਕਰ ਰਿਹਾ ਹੈਗਾ ਆ ਕਿਉਂਕਿ ਓਮੀਕਰੋਨ ਜਿਹੜਾ ਵਾਇਰਸ ਹੈਗਾ ਆ ਉਹ ਹੁਣ ਆ ਗਿਆ ਹੈ ਉਹਦੇ ਡਰ ਤੋਂ। ਇਸ ਕਰਕੇ ਇਹਨੂੰ ਜ਼ਿਆਦਾ ਦਿਮਾਗ ਦੇ ਵਿੱਚ ਨਹੀਂ ਬਿਠਾਉਣਾ ਚਾਹੀਦਾ, ਕਿਉਂਕਿ ਜਿਹੜੀ ਗੱਲ ਤੁਸੀਂ ਦਿਮਾਗ ਦੇ ਵਿੱਚ ਜ਼ਿਆਦਾ ਬਿਠਾ ਲੈਂਦੇ ਹੋ ਫਿਰ ਉਹਦੇ ਬਾਰੇ ਸੋਚਦੇ ਰਹਿੰਦੇ ਹੋ, ਔਰ ਉਹਦੇ ਨਾਲ ਤੁਹਾਡੇ ਸਾਈਕੋਲੋਜੀਕਲੀ ਬਹੁਤ ਇਫੈਕਟ ਹੁੰਦਾ ਆ, ਔਰ ਇਸ ਕਰਕੇ ਤੁਸੀਂ ਜ਼ਿਆਦਾ ਇਸ ਦੇ ਬਾਰੇ ਨਹੀਂ ਸੋਚਣਾ ਚਾਹੀਦਾ, ਖਾਸ ਕਰਕੇ ਇਹ ਓਮੀਕਰੋਨ ਬਾਰੇ, ਕਿਉਂਕਿ ਓਮੀਕਰੋਨ ਦੇ ਹਾਲੇ ਤੱਕ ਕੋਈ ਵੀ ਇੱਦਾਂ ਦੀ ਰਿਪੋਰਟ ਨਹੀਂ ਆਈ ਜਿਹਦੇ ਵਿੱਚ ਇਹਨੂੰ ਸਵੀਅਰਟੀ ਔਰ ਇਹਦੀ ਇਨਫੈਕਸ਼ੀਅਸਨੈਸ ਔਰ ਇਹਦੇ ਨਾਲ ਡੈਥਸ ਦੀ ਜਿਹੜੀ ਖਬਰ ਸਾਡੇ ਕੋਲ ਆਈ ਹੋਵੇ, ਹਾਲੇ ਤੱਕ ਕੋਈ ਇੱਦਾਂ ਦੀ ਗੱਲ ਨਹੀਂ ਆਈ। ਇਸ ਕਰਕੇ ਇਸ ਤੋਂ ਬਹੁਤਾ ਘਬਰਾਉਣਾ ਨਹੀਂ ਚਾਹੀਦਾ। ਕਦੋਂ ਤੋਂ ਕਰੋਨਾ ਵਾਇਰਸ ਐਗਜ਼ਿਸਟ ਕਰਦਾ ਆ, 55 ਮਿਲੀਅਨ ਸਾਲ ਤੋਂ ਇਹ ਕਰੋਨਾ ਵਾਇਰਸ ਇੱਥੇ ਰਿਹਾ ਹੈ। ਕਰੋਨਾ ਵਾਇਰਸ ਕੋਈ ਨਵੀਂ ਗੱਲ ਨਹੀਂ ਹੈ, ਇਸ ਕਰਕੇ ਕਿਸੇ ਨੂੰ ਵੀ ਘਬਰਾਉਣ ਦੀ ਲੋੜ ਨਹੀਂ ਹੈ। ਕਰੋਨਾ ਵਾਇਰਸ ਕਿਸੇ ਨੂੰ ਕੁਛ ਨਹੀਂ ਕਹਿੰਦਾ ਜੇ ਤੁਹਾਡੀ ਇਮਿਊਨਿਟੀ ਸਟਰੋਂਗ ਹੈਗੀ ਆ।
ਵੱਡੀ ਗੱਲ ਇਹ ਹੈ ਕਿ ਤੁਸੀਂ ਆਪਣੀ ਇਮਿਊਨਿਟੀ ਨੂੰ ਸਟਰੋਂਗ ਕਰ ਲਓ ਤੇ ਇੱਥੇ ਕਈ ਤਰ੍ਹਾਂ ਦੇ ਕਰੋਨਾ ਵਾਇਰਸ ਉਹਦੇ ਬਾਪ ਉਹਦੇ ਪੋਤੇ ਉਹਦੇ ਸਭ ਕੁਝ ਚੀਜ਼ਾਂ ਆਉਣੀਆਂ ਹੈਗੀਆਂ ਆ ਤੁਸੀਂ ਆਪਣੇ ਆਪ ਨੂੰ ਇੰਨਾ ਕੁ ਸਸ਼ਕਤ ਬਣਾ ਲਓ ਕਿ ਕੋਈ ਵੀ ਵਾਇਰਸ ਜਿਹੜਾ ਲੰਘਦਾ ਵੜਦਾ ਹੈਗਾ ਤੁਹਾਡੀ ਬਾਡੀ ਤੇ ਕੋਈ ਅਸਰ ਨਾ ਕਰੇ ਇਸ ਕਰਕੇ ਤੁਸੀਂ ਸਭ ਤੋਂ ਜ਼ਿਆਦਾ ਜਿਹੜੀ ਇੰਪੋਰਟੈਂਸ ਹੈਗੀ ਆ ਇਹਨਾਂ ਕਰੋਨਾ ਵਾਇਰਸਿਸ ਨੂੰ ਨਹੀਂ ਦੇਣੀ ਆਪਣੀ ਬਾਡੀ ਨੂੰ ਦੇਣੀ ਆ ਤਾਂ ਕਿ ਕੋਈ ਵੀ ਕਰੋਨਾ ਲੰਘਦਾ ਵੜਦਾ ਵਾਇਰਸ ਜਿਹੜਾ ਹੈ ਉਹ ਤੁਹਾਡੇ 'ਤੇ ਹਮਲਾ ਨਾ ਕਰ ਸਕੇ ਔਰ ਤੁਸੀਂ ਉਹਦੇ ਤੋਂ ਸੁਰੱਖਿਅਤ ਰਹੋ ਇਸ ਕਰਕੇ ਇਹ ਮੈਂ ਦੱਸਣਾ ਚਾਹੁੰਦਾ ਹਾਂ ਕਿ ਇਹ ਅੱਜ ਦੀ ਗੱਲ ਨਹੀਂ ਹੈ ਕਿ ਕਰੋਨਾ ਵਾਇਰਸ ਕੋਈ ਨਵਾਂ ਆਇਆ ਆ ਕੋਈ 2020 'ਚ ਆਇਆ ਜਾਂ 2019 'ਚ ਆਇਆ ਇਹ 55 million ਈਅਰ ਤੋਂ ਹੀ ਇਹ ਕਰੋਨਾ ਵਾਇਰਸ ਸਾਡੇ ਕੋਲ ਹੈਗਾ ਆ ਔਰ ਇਸ ਕਰਕੇ ਇਹਨੂੰ ਤੁਸੀਂ ਬਹੁਤੀ ਇੰਪੋਰਟੈਂਸ ਨਹੀਂ ਦੇਣੀ ਚਾਹੀਦੀ ਅਤੇ ਫਿਜ਼ੀਕਲੀ ਐਕਟਿਵ ਡਿਊਰਿੰਗ COVID-19 ਕਿੱਦਾਂ ਰਹਿ ਸਕਦੇ ਹੈ ਅਤੇ ਜੇ ਕੋਵਿਡ ਦੀਆਂ ਰਿਸਟ੍ਰਿਕਸ਼ਨਸ ਲੱਗ ਵੀ ਜਾਂਦੀਆਂ ਔਰ ਤੁਸੀਂ ਕੋਈ ਸਮਾਲ ਕਮਰੇ ਦੇ ਵਿੱਚ ਹੈਗੇ ਆ ਤਾਂ ਉੱਥੇ ਵੀ ਵਾਕ ਕਰਨੀ ਨਾ ਛੱਡੋ ਜਿਹੜੀ ਸਮਾਲ ਪਲੇਸਿਸ ਦੇ ਵਿੱਚ ਹੈਗੀ ਆ ਵਾਕਿੰਗ ਅਰਾਊਂਡ ਅਤੇ ਵਾਕਿੰਗ ਔਨ ਦਾ ਸਪੋਟ ਵੀ ਕਰੀ ਜਾਓ ਉਹ ਤੁਹਾਡੇ ਰਿਮੇਨ ਐਕਟਿਵ ਕਰ ਰਹਿਣ ਦੇ ਵਿੱਚ ਕਾਫੀ ਮਦਦ ਕਰੇਗੀ ਅਤੇ ਜੇ ਤੁਹਾਨੂੰ ਉਹ ਕੋਈ ਕਾਲ ਆ ਗਈ ਆ ਤਾਂ ਖੜ੍ਹੇ ਹੋ ਕੇ ਤੁਸੀਂ ਉਹਨੂੰ ਸੁਣੋ ਬੈਠੇ ਬੈਠੇ ਨਾ ਉਹਨੂੰ ਸੁਣੋ ਅਤੇ ਜਦੋਂ ਵੀ ਤੁਸੀਂ ਗੱਲਬਾਤ ਕਰਦੇ ਹੈਗੇ ਆ ਉਹਨੂੰ ਖੜ੍ਹੇ ਹੋ ਕੇ ਗੱਲ ਕਰੋ ਸਿਟਿੰਗ ਡਾਊਨ ਨਾ ਕਰੋ ਇਸ ਕਰਕੇ ਤੁਹਾਡਾ ਜਿਹੜਾ ਬਾਡੀ ਹੈਗੀ ਆ ਉਹ ਐਕਟਿਵ ਰਹੇਗੀ COVID-19 ਟੈਸਟ ਕਿਹੜੇ ਹੈ ਇੱਕ ਸਵੈਬ ਟੈਸਟ ਹੈ ਸਵੈਬ ਟੈਸਟ ਜਿਹੜਾ ਕਿ ਤੁਹਾਡੇ ਨੱਕ ਦੇ ਵਿੱਚੋਂ ਔਰ ਗਲੇ ਦੇ ਵਿੱਚੋਂ ਸਵੈਬ ਲੈ ਲੈਂਦੇ ਆ ਅਤੇ ਦੂਜਾ ਹੈ ਨੇਜ਼ਲ ਐਸਪੀਰੇਟ ਜਿਹੜਾ ਕਿ ਤੁਹਾਡੇ ਸਲਾਈਨ ਸਲੂਸ਼ਨ ਦੇ ਨਾਲ ਪਹਿਲਾਂ ਨੱਕ ਦੇ ਵਿੱਚ ਇੰਜੈਕਟ ਕਰਕੇ ਅਤੇ ਬਾਅਦ ਦੇ ਵਿੱਚ ਉਹਦਾ ਜਿਹੜਾ ਐਸਪੀਰੇਟ ਹੈਗਾ ਆ ਉਹਨੂੰ ਤੁਸੀਂ ਟੈਸਟ ਕਰਵਾ ਸਕਦੇ ਹੈਗੇ ਅਤੇ PCR COVID-19 ਟੈਸਟ ਕਿਹੜਾ ਇਹ ਬਹੁਤ ਹੀ 100% ਐਕੂਰੇਟ ਟੈਸਟ ਹੈਗਾ ਆ ਇਹ ਪੋਲੀ ਚੇਨ ਰਿਐਕਟਿਵ ਜਿਹੜਾ ਟੈਸਟ ਹੈਗਾ ਆ ਇਹਦੇ ਵਿੱਚ ਮਤਲਬ ਕੋਈ ਵੀ ਇੱਦਾਂ ਦੀ ਗੁੰਜਾਇਸ਼ ਨਹੀਂ ਹੈ ਕਿ ਤੁਸੀਂ ਇਹ ਆਪਣਾ ਵਾਇਰਸ ਜਿਹੜਾ ਆ ਉਹ ਪਕੜ ਨਾ ਸਕੋ ਔਰ ਇਹ ਗੋਲਡ ਸਟੈਂਡਰਡ ਡਾਇਗਨੋਸਟਿਕ ਦੇ ਲਈ ਟੈਸਟ ਹੈਗਾ ਆ ਅਤੇ ਮਾਸਕ ਜਿਹੜੇ ਹੈਗੇ ਆ ਉਹ ਬਹੁਤੇ ਲੋਕ ਜਿਹੜੇ ਮਾਸਕ ਪਹਿਨਦੇ ਆ ਉਹ ਸਿਰਫ ਨੱਕ ਨਹੀਂ ਢੱਕਦੇ ਸਿਰਫ ਮੂੰਹ ਢੱਕ ਲੈਂਦੇ ਆ ਉਸ ਮਾਸਕ ਦਾ ਕੋਈ ਵੀ ਫਾਇਦਾ ਨਹੀਂ ਹੈ ਜਿਹੜਾ ਤੁਸੀਂ ਮੂੰਹ ਨੂੰ ਢੱਕ ਲੈਂਦੇ ਆ ਪਰ ਨੱਕ ਨੂੰ ਨਹੀਂ ਢੱਕਦੇ ਕਿਉਂਕਿ ਜਿੰਨੇ ਵੀ ਵਾਇਰਸਿਸ ਹੈਗੇ ਆ ਜਦੋਂ ਅਸੀਂ ਸਾਹ ਲੈਂਦੇ ਹਾਂ ਤਾਂ ਉਹ ਨੱਕ ਰਾਹੀਂ ਔਰ ਮੂੰਹ ਰਾਹੀਂ ਦੋਨਾਂ ਰਾਹੀਂ ਜਿੱਥੋਂ ਵੀ ਅਸੀਂ ਸਾਹ ਲਈਏ ਉੱਥੋਂ ਸਾਡੇ ਅੰਦਰ ਜਾ ਸਕਦੇ ਹੈਗੇ ਆ ਦੂਜੀ ਚੀਜ਼ ਜਿਹੜੀ ਵੱਡੀ ਗੱਲ ਹੈਗੀ ਆ ਮੈਂ ਬਹੁਤਿਆਂ ਦੇ ਦੇਖਿਆ ਆ ਕਿ ਜਿਹੜਾ ਮਾਸਕ ਦਾ ਬਾਹਰਲਾ ਹਿੱਸਾ ਹੈਗਾ ਆ ਜਿਹੜਾ ਸਾਡੇ ਨਾਲ ਟੱਚ ਨਹੀਂ ਕਰਦਾ ਉਹਨੂੰ ਟੱਚ ਕਰਨਾ ਬਹੁਤ ਹੀ ਖਰਾਬੀ ਹੈਗੀ ਆ ਕਿਉਂਕਿ ਜਿਹੜੇ ਵਾਇਰਸਿਸ ਬਾਹਰੋਂ ਹਵਾ ਦੇ ਵਿੱਚੋਂ ਸਾਡੇ ਅੰਦਰ ਆਉਣ ਨੂੰ ਕਰਦੇ ਹੈਗੇ ਆ ਉਹ ਨੱਕ ਦੇ ਵਿੱਚ ਤਾਂ ਨਹੀਂ ਜਾਂਦੇ ਪਰ ਬਾਹਰ ਜਿਹੜਾ ਬਾਹਰਲੀ ਸਰਫੇਸ ਹੈਗੀ ਮਾਸਕ ਦੀ ਉਹ ਰੋਕ ਲੈਂਦਾ ਹੈਗਾ ਆ ਔਰ ਉਸ ਸਰਫੇਸ ਦੇ ਉੱਤੇ ਹੋ ਸਕਦਾ ਆ ਕਿ ਮਾਸਕ ਦੇ ਸਾਡੇ ਵਾਇਰਸ ਲੱਗੇ ਹੋਣ ਪਰ ਜਦੋਂ ਅਸੀਂ ਹਰ ਵੇਲੇ ਮਾਸਕ ਦੇ ਬਾਹਰੋਂ ਟੱਚ ਕਰਦੇ ਰਹਿੰਦੇ ਹਾਂ ਤੇ ਇਸ ਕਰਕੇ ਅਸੀਂ ਉਹਦੀ ਇਫੈਕਟਿਵਨੈਸ ਜਿਹੜੀ ਹੈਗੀ ਆ ਉਹਨੂੰ ਬਿਲਕੁਲ ਖਤਮ ਕਰ ਦਿੰਦੇ ਹੈਗੇ ਆ ਇਸ ਕਰਕੇ ਮੇਰੀ ਰਿਕੁਐਸਟ ਹੈਗੀ ਆ ਕਿ ਅਗਰ ਤੁਸੀਂ ਕਿਸੇ ਨੇ ਮਾਸਕ ਪਾਉਣਾ ਹੈਗਾ ਆ ਤਾਂ ਉਹਨੂੰ ਬਾਹਰੋਂ ਟੱਚ ਨਹੀਂ ਕਰਨਾ ਚਾਹੀਦਾ ਕਦੀ ਵੀ ਔਰ ਉਹ ਹੱਥ ਬਿਲਕੁਲ ਨਹੀਂ ਉਹਨੂੰ ਲਗਾਉਣਾ ਚਾਹੀਦਾ ਤੇ ਜਦੋਂ ਵੀ ਤੁਸੀਂ ਮਾਸਕ ਬੰਨਣਾ ਹੈਗਾ ਤਾਂ ਉਹਦੀਆਂ ਜਿਹੜੀਆਂ ਰੱਸੀਆਂ ਹੈਗੀਆਂ ਨਾਲ ਵਾਲੀਆਂ ਉਹਨੂੰ ਮਤਲਬ ਫੜ ਕੇ ਤੇ ਲਗਾਉਣਾ ਹੈ ਨੱਕ ਦੇ ਮੋਹਰੇ ਜਾ ਕੇ ਉਹਨੂੰ ਕਦੀ ਟੱਚ ਨਹੀਂ ਕਰਨਾ ਇਹ ਬਹੁਤ ਹੀ ਪ੍ਰਿਕਾਸ਼ਨ ਲੈਣੀ ਚਾਹੀਦੀ ਆ ਤਦੇ ਹੀ ਤੁਹਾਡਾ ਜਿਹੜਾ ਮਾਸਕ ਹੈਗਾ ਆ ਉਹ ਸਕਸੈਸਫੁਲ ਹੋ ਸਕਦਾ ਆ ਨਹੀਂ ਤਾਂ ਮਾਸਕ ਲਾਇਆ ਜਾਂ ਨਾ ਲਾਇਆ ਉਹਦਾ ਕੋਈ ਫਾਇਦਾ ਨਹੀਂ ਹੈ ਤੇ ਟੈਸਟਿੰਗ ਜਿਹੜੀ ਹੈਗੀ ਆ ਕੋਵਿਡ ਨੂੰ ਟੈਸਟ ਕਰਨ ਦੇ ਲਈ ਵੇਰੀਐਂਟ ਨੂੰ ਵੇਰੀਐਂਟ ਜਿਹੜੇ ਆ ਉਹ ਨਹੀਂ ਪਤਾ ਲੱਗ ਸਕਦੇ ਪਰ ਵਾਇਰਸ ਦਾ ਪਤਾ ਲੱਗ ਸਕਦਾ ਕਿ ਤੁਹਾਡਾ ਜਿਹੜਾ ਵਾਇਰਸ ਹੈਗਾ ਆ ਜਾਂ ਨਹੀਂ ਹੈ ਕਿਹੜਾ ਵੇਰੀਐਂਟ ਹੈ ਉਹਦੇ ਲਈ ਹਾਲੇ ਟੈਸਟਿੰਗ ਨਹੀਂ ਹੋਈ ਤੇ ਵੇਰੀਐਂਟ ਆਫ ਕੰਸਰਨ ਜਿਹੜਾ ਡੈਲਟਾ ਵਾਇਰਸ ਸੀ ਉਹ ਸਾਰਾ ਉਹਦਾ ਫਸਟ ਆਈਡੈਂਟੀਫਾਈਡ ਇਨ ਇੰਡੀਆ ਸੀ ਤੇ ਉਹ ਵੀ ਮੋਰ ਈਜ਼ਲੀ ਸਪਰੈਡ ਕਰਦਾ ਸੀ ਸਵੀਅਰ ਇਲਨੈਸ ਤੇ ਡੈਥ ਸੀਗੀ ਤੇ ਉਹਦੇ ਵੈਕਸੀਨ ਜਿਹੜੇ ਹੈਗੇ ਆ ਉਹ ਬਣ ਚੁੱਕੇ ਹੈਗੇ ਆ ਔਰ ਉਹ ਇਫੈਕਟਿਵ ਵੀ ਹੈਗੇ ਆ ਤੇ ਇਸ ਕਰਕੇ ਉਹ ਤਾਂ ਡੈਲਟਾ ਵੇਰੀਐਂਟ ਤਾਂ ਜਿਹੜਾ ਆ ਉਹ ਹੁਣ ਬਹੁਤ ਘੱਟ ਗਿਆ ਆ ਪਰ ਨਵਾਂ ਵੇਰੀਐਂਟ ਇਹ ਹਰ ਵਾਰੀ ਆਈ ਜਾਣਾ ਹੈ ਇਹ ਨਾ ਸੀ ਕਿ ਕੁਛ ਇੱਕ ਗੱਲਾਂ ਜਿਹੜੀਆਂ ਕਿ ਇਸ ਨਵੇਂ ਵਾਇਰਸ ਬਾਰੇ ਮੈਂ ਤੁਹਾਨੂੰ ਦੱਸ
चुका हाँ दस सकिया हाँ क्योंकि ये बारे जी नॉलेज हैगी बहुत घट है हाले पर अखबारों के आ रही है। पर खुशी की गल यह आ कि यह जरा वायरस का नवा रूप आया है वो कोई ज़्यादा मतलब विरुलेंट नहीं है ज़्यादा कोई नुकसान नहीं होया हाले तक कोई भी डैथ नहीं करके हुई किसी नॉस्पिटल जाने का लोड़ नहीं पई और सिर्फ सवीयर हैडेक नौशिया वॉमिटिंग फटीक जी हैगी हुई है इस करके कोई डर वाली गल नहीं है और ना ही घबराने वाली गल हैगी आ। इस तरह के जिहड़े वायरसिस हैगे आ वो लगातार आते रहने आ और चले जाते रहने आ और किसी नूं भी इहदे बारे कोई ज़्यादा सोचण दी और डरन दी लोड़ नहीं है। थैंक यू वेरी मच। थैंक यू डॉक्टर साहब। जिवें डॉक्टर साहब अपना नवें तुसीं सारा अज डिस्कस कीता हैगा आपां कोविड 19 ते वक्रे वक्रे जेड़े रूप है गे आ आई जाने हैं ते मैनी ऑफ ईयर्स जेड़े हले चलना है गा सिलसिला ते एदे लिए आपां रिच डाइट केड़ी लै सकते हैं थोड़ा प्लीज गाइड कर। रिच डाइट तो जिन्नियां भी साड़ियां क्रोनिक बीमारियां हैं उन्हां लई सारियां दे लई इक्को ही रिच डाइट हैगी आ कि इह जिहड़ा डाइट हैगा आ साडा लाइव फूड होवे जिहड़ा मतलब नैचुरल होवे और प्रोसैसड ना होवे पैकेज्ड ना होवे और जिहड़ा न्यूट्रिशनल न्यूट्रिशियस होवे ये सारिया गल् जड़िया है यही है ते हर बीमारी दे लई ओही सानू इम्यूनिटी नू मतलब बढ़ाउंदियां आ ओही साडी बीमारियां तो साडी रक्षा करदी आ ओही साडे शरीर नू वधन फुल्लण दे विच सहायता दिंदी आ। सो इस करके नैचुरल फूड जिहड़े हैगे आ लाइव फूड आ प्लांट बेस्ड फूड हैगे आ न्यूट्रिशियस हैगे आ ओही सारे फूड जिहड़े हैगे आ ओह सानू वरतने चाहीदे आ। जी डॉक्टर साहब थैंक यू। डॉक्टर साहब पानी दा मतलब कितनी क्वांटिटी सानू देन च लैनी चाहिदी आ इस बारे भी प्लीज तुसी गाइड करो क्योंकि लोकी जेड़े पानी हुन सर्दियां करके बहुत ज्यादा घट कर दिता हैगा। पानी जेड़ा है हाइड्रेशन जेड़ी है वो साडे शरीर लई बहुत जरूरी हैगी आ। पानी जेड़ा है वो साडे बॉडी दा जेड़ा 70% हिस्सा हैगा आ वो पानी आ और साढ़े ब्लड का 90% जिहड़ा हिस्सा है वह पानी है। मैं तो अपने मरीजों को यह कहना हुंदा कि देखो जदों तुसी थुकदे हो थोड़ा पसीना आता आ यूरिन तुसी करदे हो टॉयलेट करदे हो थोड़े बॉडी दे विच्चों हर वेले पानी जिहड़ा आ वह निकलता हैगा आ। अगर तुसी वह पानी कंपनसेट नहीं करोगे नहीं दोबारा लाओगे तो थोड़ी बॉडी के विचों पानी निकल ही जाएगा पर वो रहेगा नहीं। इस करके जिहड़ा थोड़ा बॉडी का सर्कुलेशन हैगा आ वो उहदे विचों अगर पानी असी कढ दईए तो थोड़ा जिहड़ा बॉडी का ब्लड हैगा आ वो कंसनट्रेट हो जाएगा उहदी जिहड़ी विस्कोसिटी हैगी आ वो ज़्यादा हो जाएगी पतला जिहड़ा खून आ वो ज़्यादा अच्छी तरह सर्कुलेट करेगा जां जिहड़ा सख्त गाढ़ा खून है वो सख्त मतलब सर्कुलेट करेगा। नैचुरली जिहड़ा पतला खून होएगा जिहड़ा जिहदे विच पानी वगैरह ज़्यादा मकदार दे विच नॉर्मल होएगा उही सर्कुलेट ज़्यादा करेगा ठीक है ना। तो इस करके उहदे लई पानी दी जरूरत बहुत ज़्यादा हैगी आ। और दूसरी चीज़ ये आ कि साडा जिहड़ा ब्रेन हैगा आ ये भी 80% जिहड़ा आ वो पानी दा बनिया हैगा आ। और जदों साडे डीहाइड्रेशन हुंदी आ ते सब तो पहला साडा जिहड़ा ब्रेन हैगा आ वो अफेक्ट हुंदा आ और ब्रेन जिहड़ा आ वो हैडेक का सब तो वड्डा कारण किसी भी आदमी नूं जे कोई हैडेक होण लगदा आ तो सब तो पहला उन्हूं ये देखना चाहीदा कि उहदा जिहड़ा पानी का लैवल हैगा आ वह कितना हैगा आ। और इस करके जदों भी हैडेक होवे उन्हूं 2 ग्लास 2.5 ग्लास जरूर पानी दे उस वेले पी लेने चाहीदे आ ते वह उस कोई किसी भी गोली तो बिना और पानी दे नाल ही उहदा हैडेक जिहड़ा हैगा आ वह ठीक हो सकता आ क्योंकि हैडेक का सब तो फोरमोस्ट कारण जिहड़ा हैगा आ वह डीहाइड्रेशन हैगी आ। सो इस करके पानी साडे लई बहुत जरूरी हैगा साडे असी बाहरों का नहा के अपनी सफाई कर लैने आ ते अंदरों सफाई करन दे लई सानू पानी दी जरूरत हैगी आ जिहड़ी कि सानू पानी पी के ही
ਚਾਹ ਵਗੈਰਾ ਜਾਂ ਹੋਰ ਚੀਜ਼ਾਂ ਬੇਵਰੇਜਸ ਲੈ ਕੇ ਅਸੀਂ ਪਾਣੀ ਦਾ ਕਾਪਾ ਜਿਹੜਾ ਪੂਰਾ ਨਹੀਂ ਕਰ ਸਕਦੇ, ਸਿਰਫ ਉਹ ਸਾਨੂੰ ਸਾਫ਼ ਤੇ ਸੁਥਰਾ ਪਾਣੀ ਆਰਓ ਵਾਲਾ ਉਹੀ ਪੀਣਾ ਚਾਹੀਦਾ ਹੈ ਜਿਹੜਾ ਕਿ ਸਾਡੀ ਬੋਡੀ ਨੂੰ ਠੀਕ ਤੰਦਰੁਸਤ ਰੱਖ ਸਕੇ। ਔਰ ਇਹਦੀ ਕੁਆਂਟਿਟੀ ਇੰਨੀ ਹੈਗੀ ਆ ਕਿ 8-10 ਗਲਾਸ ਸਾਨੂੰ ਡੇਲੀ ਲੈਣੇ ਚਾਹੀਦੇ ਹੈਗੇ। जी डॉक्टर साहब, थैंक यू। डॉक्टर साहब एक मैं प्लीज ये दसना, जिम्मे की आरओ का पानी तो जो पीने जिम्मे आप मटके का पानी भी सुजेस्ट करते हैं तो यह भी आप लै सकते हैं। हाँ, मटके का पानी भी लै सकते हैं, पर गल वड्डी जिहड़ी हैगी आ आरओ का, मैं किस तरह कहना आ कि अजकल साढ़े जमीन दे विच पेस्टिसाइड जिहड़े हैगे आ, जिन्नियां भी असी कीड़े मार दवाइया साढ़े फसलों के पैंदियां आ वो सारदियाँ सारिया साढ़े जमीन के नीचे चले गई आ, नीचा जोड़ा लैवल हैगा पानी के सारिया घुल गई है। और ये जिन्या भी जहर हैगियां आ, ये सारिया जहर जगह जो असी हूँ पानी कोई भी पानी पीने तो वो मिल जाए है, वो फिर साड़ी बॉडी नू नुकसान कर दया है। पर पहला सगिया इनफेक्टिविटी जेडे जेडे मतलब जर्म्स सी असी उन्हां तो बचते सी, पर हुण सानू जेडे जर्म्स तो असी इन्ना नहीं क्योंकि साड़ी इम्यूनिटी जेडी हैगी आ वो कुछ ठीक हैगी आ, पर जेड़ा ये जहर हैगियां आ ये साड़ी बॉडी लई बहुत खराब हैगियां, और पानी दे विच्चों ये जहर जिहड़ियां आ वो ज़्यादा मिलदियां आ। अगर असी ये आरओ वाला पानी पीने आ तो वो जहर जिहड़ियां हैगियां उन्हां तो असी बच सकदे। जी डॉक्टर साहब, थैंक यू। तो किसी का कोई क्वेश्चन हैगा तो पूछ सकता है, अपने आप नू अनम्यूट करके तुसी जड़ा अपना क्वेश्चन आ पूछ सकते हैं डॉक्टर साहब नू। तो डॉक्टर साहब एक मैनू प्लीज़ दसियो, जिवें विटामिन सी दी आपां लास्ट टाइम भी गल कीती सीगी, तो इनू आपां अगर सानू कोई डिसीज़ है या कोई इनफेक्शन नहीं भी है तो आपां रेगूलर इनू लै सकते हैं, तो किन्नी लै सकते हैं? बिल्कुल लै सकते हैं। जिहड़ी विटामिन सी हैगी आ ये एक ऐसी ड्रग हैगी आ, ऐसी साड़ी लोड़ हैगी आ जिहड़ी कि हर एक इंसान नू मतलब जरूरी हैगी आ, सिर्फ ह्यूमन बीइंग्स और एक दो होर स्पीशीज़ हैगियां जिन्हां दे विच ये जिहड़ी विटामिन सी हैगी आ वो लास्ट स्टेज दे उत्ते नहीं बनदी, पर बाकी जिन्ने भी एनिमल्स हैगे आ उन्हां विच विटामिन सी जिहड़ी आ वो बाहरों नहीं उन्हां नू लैनी पैंदी, उन्हां दी बॉडी जिहड़ी आ लिवर जिहड़ा आ उही बनाई जांदा हैगा आ। उन्हां विच इह एक्सपैरिमेंट तो पता लगा आ कि जदों भी उन्हां नू कोई तकलीफ हुंदी आ, जदों भी उन्हां नू कोई बीमारी हुंदी आ तां विटामिन सी दी जिहड़ी संख्या हैगी आ बॉडी दे विच बढ़न दी वो कई ग्रामा तक हो जाती हैगी। और इस करके असी भी उहदे मुताबक उस रेशो दे नाल उन्नी विटामिन सी जिहड़ी आ अपनी बॉडी दे विच बाहरों लै सकदे हां, जिन्नी मतलब रेशो दे नाल एनिमल्स दे विच वो किसी बीमारी दे विच लैंदे हैगे आ, तां इह जिहड़ी संख्या हैगी आ इह काफ़ी ग्रामा दे विच हो जांदी हैगी आ। पर जिहड़ा आदमी ठीक हैगा आ और नॉर्मल रहना चाहुंदा हैगा आ ओनू मेरा एक सुजैशन हैगी आ कि 1 ग्राम जां 2 ग्राम 1 तो 2 ग्राम विटामिन सी जिहड़ी हैगी आ वो डेली लै लैनी चाहीदी आ, क्योंकि साडे आले दुआले इन्ने फ्री रेडिकल्स हैगे आ। फ्री रेडिकल्स का मतलब यह हैगा कि जहरां साडे आले दुआले इन्नियां हैगियां आ कि सानू हर वेले उन्हां दा टाकरा करना पैंदा आ, और इन्नियां जहरां दे विच साडा जिहड़ा नैचुरल एंटीऑक्सीडेंट सिस्टम हैगा आ वो कई बारी कोप अप विद नहीं करता, सो इस करके वो बाहरों असी जे लैंदे रहिंदे आ तां असी वो जिहड़े बाहरले हमले हैगे आ जहरां दे उन्हां नू असी विदस्टैंड कर सकदे हैगे आ। सो इस करके मैं आप भी 1 ग्राम 2 गोलियां विटामिन सी दियां डेली लैंदा आ, और सब नू ये मतलब रिक्वेस्ट करता हाँ कि तुसी भी वो गोलियां जिहड़ियां है अपनी सेहत नू ठीक रखने लई डेली लैनिया चाहीदियां है। जी डॉक्टर साहब, थैंक यू। तो मेरे हिसाब नाल किसी का क्वेश्चन है नहीं, क्योंकि उदा भी तुसी प्रॉपर क्लीयर कर दिता है कि नवे वेरियंट्स का की है की नहीं। जी कोई पूछना चाहता क्वेश्चन? हाँ जी डॉक्टर साहब, फूड विच जिन्ने भी नींबू जाति दे फूड हैगे आ
ਉਹਨਾਂ ਵਿੱਚ ਸਾਰਿਆਂ ਦੇ ਵਿੱਚ ਵਿਟਾਮਿਨ ਸੀ ਹੁੰਦਾ। ਵੈਸੇ ਤਾਂ ਹਰ ਇੱਕ ਫਰੂਟ ਦੇ ਵਿੱਚ ਵਿਟਾਮਿਨ ਸੀ ਹੁੰਦਾ, ਹਰ ਸਬਜ਼ੀ ਦੇ ਵਿੱਚ ਵੀ ਥੋੜਾ ਬਹੁਤ ਵਿਟਾਮਿਨ, ਪਰ ਉਹ ਵਿਟਾਮਿਨ ਸੀ ਜਿਹੜੇ ਆ ਉਹ ਬਹੁਤ ਘੱਟ ਆ। ਉਹ ਸਾਡੀ ਡੇਲੀ ਰਿਕੁਆਇਰਮੈਂਟ ਦੇ ਵਿੱਚ ਜਾਂ ਜਿੰਨੀਆਂ ਜਿੰਨੀ ਕੁ ਸਾਨੂੰ ਚਾਹੀਦੀ ਹੈ ਉਹਦੇ ਨਾਲੋਂ ਬਹੁਤ ਘੱਟ ਹੈ। ਇਸ ਕਰਕੇ ਸਾਨੂੰ ਬਾਹਰੋਂ ਜਿਹੜਾ ਹੈ ਉਹ ਵਿਟਾਮਿਨ ਸੀ ਜ਼ਰੂਰ ਲੈਣਾ ਚਾਹੀਦਾ ਹੈ। ਵੱਧ ਤੋਂ ਵੱਧ ਸ਼ੇਅਰ ਕਰੋ, ਉਹਨੂੰ ਸੁਣੋ, ਔਰ ਜਿਹੜੇ ਕੁਐਸਚਨ ਹੈਗੇ ਆ ਉਹਨੂੰ ਪੁੱਛ ਲਓ, ਤਾਂ ਕਿ ਜੋ ਵਾਇਰਸ ਆ ਰਹੇ ਹੈਗੇ ਨਾ ਵਾਇਰਸ ਦੀ ਉੱਪਰ ਜਿਹੜੀ ਇਨਫੋਰਮੇਸ਼ਨ ਡਾਕਟਰ ਸਾਹਿਬ ਸਾਨੂੰ ਦੇ ਰਹਿਣਗੇ। ਨੈਕਸਟ ਹੋਰ ਵੀ ਥੈਂਕ ਯੂ ਜੀ, ਥੈਂਕ ਯੂ, ਸ਼ੁਕਰੀਆ, ਮਿਹਰਬਾਨੀ।